ਅਕਾਲ ਸਾਰਿਆਂ ਨੂੰ ਤੇ ਤੁਹਾਡਾ ਜੀ ਆਇਆਂ ਨੂੰ। ਅੱਜ ਦਾ ਸਾਡਾ ਪ੍ਰੋਗਰਾਮ ਹੈਗਾ ਲੰਮੇ ਸਮੇਂ ਦੀਆਂ ਬਿਮਾਰੀਆਂ ਦਾ ਪ੍ਰਬੰਧਨ ਅਤੇ ਦਰਦ ਪੇਨ ਜਿਹਨੂੰ ਆਪਾਂ ਕਹਿੰਦੇ ਆ ਉਸਨੂੰ ਕਿਵੇਂ ਸਾਹਮਣਾ ਹੈ ਜੇ ਤੁਹਾਡੇ ਇਹ ਪੇਨ ਤੁਹਾਡਾ ਲੰਮੇ ਸਮੇਂ ਦੀ ਬਿਮਾਰੀਆਂ ਦੇ ਨਾਲ ਸੰਬੰਧਿਤ ਹੋਵੇ। ਸਤਿ ਸ਼੍ਰੀ ਅਕਾਲ ਤੇ ਅਸੀਂ ਆਈਕਨ ਵੱਲੋਂ ਹੈਗੇ ਆ ਅੱਜ ਦੁਬਾਰਾ। ਮੇਰਾ ਨਾਮ ਹੈ ਹਰਲੀਨ ਤੇ ਸਾਡੇ ਨਾਲ ਅੱਜ ਦੋ ਪ੍ਰੈਜ਼ੈਂਟਰ ਸ਼ਾਮਿਲ ਹਨ। ਪਹਿਲੇ ਨੇ ਤਾਰਿਕ ਕਰੇ ਜਿਹੜੇ ਕਿ ਫਿਜ਼ੀਓਥੈਰੇਪਿਸਟ ਨੇ। ਉਹ ਪਹਿਲਾਂ ਸਾਨੂੰ ਦਰਦ ਦੇ ਸੰਬੰਧ ਬਾਰੇ ਜਾਣਕਾਰੀ ਦੇਣਗੇ ਤੇ ਉਸ ਤੋਂ ਬਾਅਦ ਸਾਡੇ ਨਾਲ ਹੈਗੇ ਨੇ ਹਰਦੀਪ ਗਿੱਲ ਜੋ ਕਿ ਪੇਨ BC ਤੋਂ ਨੇ ਤੇ ਉਹ ਸਾਡੇ ਨਾਲ ਪੇਨ ਬਾਰੇ ਗੱਲਾਂ ਕਰਨਗੇ ਤੇ ਥੋੜੀ ਜਾਣਕਾਰੀ ਸ਼ੇਅਰ ਕਰਨਗੇ। ਅੱਜ ਸਾਡਾ ਅੱਜ ਦਾ ਪ੍ਰੋਗਰਾਮ 1.5 ਘੰਟੇ ਦਾ ਹੈਗਾ ਤੇ ਇਸ ਦੌਰਾਨ ਮੈਂ ਤੁਹਾਡੇ ਨਾਲ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਣਾ ਮਾਈਕ ਮਿਊਟ ਤੇ ਰੱਖੋ ਜਦ ਪ੍ਰੈਜ਼ੈਂਟਰ ਪ੍ਰੈਜ਼ੈਂਟ ਕਰਦੇ ਹੋਣ। ਹਰ ਪ੍ਰੈਜ਼ੈਂਟੇਸ਼ਨ ਤੇ ਸਾਡੇ ਪ੍ਰੈਜ਼ੈਂਟੇਸ਼ਨਸ ਤੋਂ ਬਾਅਦ ਇੱਕ ਸਵਾਲ ਜਵਾਬ ਦਾ ਵਕਤ ਆਏਗਾ ਤੇ ਉਸ ਟਾਈਮ ਤੇ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਹੋ ਤੇ ਆਪਣਾ ਮਾਈਕ ਅਨਮਿਊਟ ਕਰ ਸਕਦੇ ਹੋ। ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਹ ਐਕਨੋਲੇਜ ਕਰਨਾ ਚਾਹੁੰਦੇ ਹਾਂ ਕਿ ਅੱਜ ਅਸੀਂ ਜਿਸ ਜ਼ਮੀਨ ਤੋਂ ਪ੍ਰੈਜ਼ੈਂਟ ਕਰ ਰਹੇ ਹਾਂ ਉਹ ਟ੍ਰੈਡੀਸ਼ਨਲ ਐਂਸੈਸਟਰਲ ਐਂਡ ਅਨਸੀਡਡ ਟੈਰੀਟੋਰੀ ਹੈ ਮਸਕੁਇਮ, ਸquamish ਤੇ ਸਲੇਵਰਟੂਥ ਲੋਕਾਂ ਲਈ। ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਲੋਕ ਇੱਥੇ ਦੇ ਲੋਕ ਨੇ ਤੇ ਉਹਨਾਂ ਦੀ ਜ਼ਮੀਨ ਤੇ ਅੱਜ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਉਹਨਾਂ ਦੀ ਜ਼ਮੀਨ ਤੇ ਅੱਜ ਅਸੀਂ ਰਹਿ ਰਹੇ ਹਾਂ। ਆਈਕਨ ਬਾਰੇ ਅਸੀਂ ਤੁਹਾਨੂੰ ਥੋੜੀ ਜਾਣਕਾਰੀ ਦੇਣਾ ਚਾਹਾਂਗੇ। ਮੈਨੂੰ ਲੱਗਦਾ ਹੈ ਕਿ ਕਾਫੀ ਲੋਕ ਸਾਡੇ ਨਾਲ ਪਹਿਲਾਂ ਪਿਛਲੇ ਵੈਬਿਨਾਰ ਤੇ ਵੀ ਸ਼ਾਮਿਲ ਹੋਏ ਨੇ ਪਰ ਆਈਕਨ ਦਾ ਮਤਲਬ ਹੈ ਇੰਟਰਕਲਚਰਲ ਆਨਲਾਈਨ ਹੈਲਥ ਨੈਟਵਰਕ। ਅਸੀਂ UBC ਫੈਕਲਟੀ ਆਫ ਮੈਡੀਸਿਨ ਤੇ ਮਿਨਿਸਟਰੀ ਆਫ ਦ ਹੈਲਥ ਦੇ ਨਾਲ ਵੀ ਕੰਮ ਕਰਦੇ ਹਾਂ ਅਤੇ ਪੇਸ਼ੈਂਟਸ ਐਸ ਪਾਰਟਨਰਸ ਦੇ ਨਾਲ ਵੀ ਕੰਮ ਕਰਦੇ ਹਾਂ। ਅਸੀਂ ਪੂਰੇ ਸਾਲ ਦੇ ਵਿੱਚ ਕਾਫੀ ਡਿਫਰੈਂਟ ਪ੍ਰੋਗਰਾਮ ਆਫਰ ਕਰਦੇ ਹਾਂ। ਇਹ ਸਾਡਾ ਵੈਬਿਨਾਰ ਹੈ ਅੱਜ ਪੇਨ ਤੇ। ਇਸ ਤੋਂ ਪਹਿਲਾਂ ਅਸੀਂ ਡਾਈਟ ਜਿਵੇਂ ਕਿ ਤੁਹਾਡਾ ਖਾਣ ਪੀਣ ਦਾ ਉਹਦੇ ਉੱਤੇ ਵੀ ਵੈਬਿਨਾਰ ਕੀਤਾ ਸੀ ਤੇ ਸਾਡੀ ਵੈਬਸਾਈਟ ਤੇ ਵੀ ਕਾਫੀ ਸਾਰੇ ਤੁਹਾਡੇ ਲਈ ਪੰਜਾਬੀ ਵਿੱਚ ਲਿਖੇ ਹੋਏ ਰਿਸੋਰਸਿਸ ਜਾਂ ਸਰੋਤ ਸ਼ਾਮਿਲ ਹਨ ਜਿਹੜੇ ਕਿ ਤੁਸੀਂ ਪੜ੍ਹ ਸਕਦੇ ਹੋ ਤੇ ਤੁਸੀਂ ਦੇਖ ਸਕਦੇ ਹੋ। ਸਾਡਾ ਅੱਜ ਦਾ ਤੇ ਸਾਡਾ ਹਰ ਸਾਲ ਦਾ ਇਹੀ ਸਾਡਾ ਏਮ ਹੈ ਕਿ ਅਸੀਂ ਤੁਹਾਡੇ ਸਾਰਿਆਂ ਦੀ ਸਿਹਤ ਨੂੰ ਚੰਗਾ ਬਣਾ ਸਕੀਏ ਤੇ ਤੁਹਾਨੂੰ ਇਹ ਜਾਣਕਾਰੀ ਦਈਏ ਜਿਹੜੀ ਤੁਹਾਡੀ ਸਿਹਤ ਲਈ ਹੈ ਪੰਜਾਬੀ ਵਿੱਚ ਜਾਂ ਹਿੰਦੀ ਵਿੱਚ, ਇੰਗਲਿਸ਼ ਦੇ ਵਿੱਚ ਵੀ ਸਾਡੇ ਕੋਲ ਰਿਸੋਰਸਿਸ ਹਨ ਤੇ ਅਸੀਂ ਚਾਈਨੀਜ਼ ਲੋਕਾਂ ਨਾਲ ਵੀ ਕੰਮ ਕਰਦੇ ਹਾਂ। ਤੇ ਮੈਂ ਇੱਥੇ ਆਈਕਨ ਦਾ ਤੁਹਾਨੂੰ ਅੱਜ ਦਾ ਸਾਡਾ ਪਰਪਸ ਦੱਸਿਆ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਰੇ ਲੋਕ ਸਾਡੇ ਇੱਥੇ ਨੇ ਇੰਡੀਜਨਸ ਲੋਕ ਤੇ ਜਿਹੜੇ ਪੇਸ਼ੈਂਟਸ ਨੇ ਤੇ ਉਹਨਾਂ ਦੇ ਸੰਭਾਲ ਕਰਨ ਵਾਲੇ ਨੇ ਉਹਨਾਂ ਨੂੰ ਮਦਦ ਮਿਲ ਸਕੇ ਉਹਨਾਂ ਦੇ ਲੰਮੇ ਸਮੇਂ ਦੀ ਬਿਮਾਰੀਆਂ ਲਈ ਤੇ ਤੁਹਾਨੂੰ ਜਾਣਕਾਰੀ ਮਿਲ ਸਕੇ ਤੁਹਾਡੀ ਸਿਹਤ ਲਈ ਤੇ ਇੱਕ ਦੂਜੇ ਨਾਲ ਅਤੇ ਬਾਕੀ ਸਾਰੇ ਕਮਿਊਨਿਟੀ ਲੋਕਾਂ ਨਾਲ ਅਸੀਂ ਬਾਤਚੀਤ ਵਧਾ ਸਕੀਏ ਤੁਹਾਡੀ। Hi everyone, as Harleen said, my name is Tariq. I'm a physiotherapist. I've been practicing for about 3 years now. I work at a clinic as well as a care home, and so I thought this would be a good topic to present on, as obviously a lot of us are dealing with pain, and I wanted to at least have you walk away from this presentation today with a little bit of more confidence, shall we say, in exploring how you can deal with the pain and the next steps to take, obviously, in dealing with that moving forward. So essentially, what is pain? That is the big question. And to a lot of us, in terms of definitions, when we look online, when we go to Google, for example, the first thing we'll see is it's an unpleasant bodily sensation that causes some discomfort, right? And that discomfort can range from anywhere from a mild to severe, but pain is not necessarily one-dimensional. It's multidimensional, and it can cause not only physical but emotional distress. And just because we're having pain doesn't mean that it's localized in one area. It can obviously be generalized, and usually we see pain as a result of injury or disease, but pain can also happen in different contexts. So like I said above, in emotional situations, we can feel different sorts of pain that may not be related to injury or disease. And so it's good to look at it from a holistic point of view. Next slide, if you can, Harleen. Oh, before you go, I'm just going to translate everything you said. I got you. So ਇਹ ਤਾਰਿਕ ਪਿਛਲੇ 3 ਸਾਲਾਂ ਤੋਂ ਫਿਜ਼ੀਓਥੈਰੇਪੀ ਦਾ ਕੰਮ ਕਰ ਰਹੇ ਹਨ। ਇਹ ਕਲੀਨਿਕ ਵਿੱਚ ਵੀ ਕੰਮ ਕਰਦੇ ਹਨ ਤੇ ਅਤੇ ਕੇਅਰ ਹੋਮ 'ਚ ਵੀ ਕੰਮ ਕਰਦੇ ਹਨ।
ਇਹਨਾਂ ਨੇ ਪੇਨ ਬਾਰੇ ਸਾਨੂੰ ਦੱਸਿਆ ਹੈ ਕਿ ਪੇਨ ਜਿਵੇਂ ਇੱਕ ਤਕਲੀਫ ਹੋਣਾ, ਜਿਸ ਵਿੱਚ ਜਿਹਨੂੰ ਕਹਿੰਦੇ ਹਾਂ ਇੱਕ ਤਕਲੀਫ ਹੈ, ਤੇ ਇਹ ਤਕਲੀਫ ਜਿਹੜੀ ਆਪਾਂ ਮਹਿਸੂਸ ਕਰਦੇ ਹਾਂ ਉਹ ਕਦੇ-ਕਦੇ ਥੋੜੀ ਬਹੁਤ ਹੋ ਸਕਦੀ ਹੈ ਤੇ ਕਦੇ ਬਹੁਤ ਜ਼ਿਆਦਾ ਤਕਲੀਫ ਵੀ ਹੋ ਸਕਦੀ ਹੈ। ਪੇਨ ਦੇ ਨਾਲ ਉਹਦਾ ਕਾਫੀ ਬੜਾ ਰੇਂਜ ਜਿਹਨੂੰ ਕਹਿੰਦੇ ਹੈ ਉਹ ਹੈ। ਤੇ ਪੇਨ ਕਦੇ-ਕਦੇ ਸਿਰਫ ਫਿਜ਼ੀਕਲ ਨਹੀਂ ਹੁੰਦਾ ਕਿ ਜਿੱਥੇ ਸੱਟ ਲੱਗ ਗਈ ਉਹਦੇ ਨਾਲ ਨਹੀਂ ਹੁੰਦਾ। ਪੇਨ ਕਦੇ-ਕਦੇ ਇਮੋਸ਼ਨਲ ਵੀ ਹੋ ਸਕਦਾ ਹੈ, ਜਿਹੜਾ ਕਿ ਸਾਡੇ ਖੁਸ਼ੀ, ਸਾਡੇ ਆਪਣੀ ਦਰਦ ਜਾਂ ਸਾਨੂੰ ਮਹਿਸੂਸ ਹੁੰਦਾ ਹੈ ਇਮੋਸ਼ਨਸ ਦੇ ਉੱਤੇ, ਉਹਦੇ ਨਾਲ ਵੀ ਪੇਨ ਹੋ ਸਕਦਾ ਹੈ। ਤਾਰਿਕ ਕਹਿੰਦੇ ਹਨ ਕਿ ਪੇਨ ਕਦੇ-ਕਦੇ ਸਿਰਫ ਇੱਕੋ ਜਗ੍ਹਾ ਤੇ ਹੁੰਦਾ ਹੈ, ਜਿਵੇਂ ਤੁਹਾਡੀ ਕੂਹਣੀ ਕਿਤੇ ਵੱਜ ਗਈ ਤੇ ਤੁਹਾਨੂੰ ਸੱਟ ਲੱਗੀ। ਕਦੇ-ਕਦੇ ਪੂਰੇ ਸਰੀਰ 'ਚ ਵੀ ਹੋ ਸਕਦਾ ਹੈ ਪੇਨ, ਜਿਹਨੂੰ ਕਹਿੰਦੇ ਹੈ ਲੋਕਲਾਈਜ਼ਡ। ਜੇ ਇੱਥੇ ਕੂਹਣੀ 'ਚ ਹੋਵੇ ਤੇ ਪੂਰੇ ਸਰੀਰ 'ਚ ਜੇ ਹੋਵੇ ਤਾਂ ਉਹਨੂੰ ਕਹਿੰਦੇ ਹੈ ਜਨਰਲਾਈਜ਼ਡ ਪੇਨ। ਤੇ ਉਹ ਕਹਿੰਦੇ ਨੇ ਕਿ ਪੇਨ ਕਦੇ-ਕਦੇ ਬਿਮਾਰੀਆਂ ਨਾਲ ਹੋ ਸਕਦਾ ਹੈ, ਕਦੇ-ਕਦੇ ਸੱਟ ਲੱਗਣ ਨਾਲ ਹੋ ਸਕਦਾ ਹੈ। ਅਤੇ ਉਹ ਚਾਹੁੰਦੇ ਨੇ ਕਿ ਅੱਜ ਦੇ ਸੈਸ਼ਨ ਤੋਂ ਤੁਸੀਂ ਪੇਨ ਬਾਰੇ ਸਿੱਖੋ, ਦਰਦ ਬਾਰੇ ਸਿੱਖੋ, ਦਰਦ ਨੂੰ ਸੰਭਾਲਣ ਦੇ 1-2 ਚੀਜ਼ਾਂ ਉਹਨਾਂ ਦੇ ਬਾਰੇ ਵੀ ਗੱਲ ਸੁਣੋ, ਅਤੇ ਦਰਦ ਨੂੰ ਮੈਨੇਜ ਕਰਨ 'ਚ ਆਪਣੇ ਆਪ ਦੇ ਉੱਤੇ ਜਿਹੜਾ ਤੁਹਾਡਾ ਭਰੋਸਾ ਹੈ ਉਹ ਵਧਾਓ, ਤਾਂ ਕਿ ਤੁਹਾਨੂੰ ਆਪਣੇ ਆਪ ਦੇ ਉੱਤੇ ਭਰੋਸਾ ਹੋਵੇ ਕਿ ਤੁਸੀਂ ਆਪਣਾ ਪੇਨ ਮੈਨੇਜ ਕਰ ਸਕਦੇ ਹੋ। Okay, Tarek, next. So if we are experiencing pain, it's a good idea as to explore why. So in my profession, a lot of people will come and they will ask why they're in the pain that they're currently experiencing. And as a physiotherapist, we've been taught through school to give a diagnosis as to why you're experiencing what you are. And usually, most of the time, I would say 90% of the time, it falls into one of these categories, which is either you're not moving correctly, and so there is an alignment issue with what you're doing. There could be a postural related problem. As we've endured COVID, a lot of us have transitioned home, and so posture has become one of the topics at the forefront. Furthermore, there's muscle restrictions, whether your muscles are inherently tight, whether you don't stretch enough. That can be another factor. Fascia is basically not muscle or tendon, but just think of it as another extra layer that helps us move freely. So if that layer is not really moving as well as it could be, that could be a reason as to why you're experiencing the pain that you are. And lastly, structural issues. So whether your let's say tendon is torn or your muscle is strained, those could be issues that we are taught to tell you that that is the reason why you're experiencing what you are. The hope of this presentation is to say that that will definitely paint a picture for you and definitely gives you context as to why you're feeling what you are. But the hope of this presentation is to say that in spite of those things, there is a way to not have to live with as much pain as you are if we're willing to take a few steps together. So Tarek ਕਹਿੰਦੇ ਹਨ ਕਿ ਜਦ ਸਾਨੂੰ ਦਰਦ ਹੁੰਦਾ ਹੈ, ਅਸੀਂ ਹਮੇਸ਼ਾ ਚਾਹੁੰਦੇ ਹਾਂ ਇਹ ਪਤਾ ਲਗਾਉਣਾ ਕਿ ਉਸ ਦਰਦ ਦਾ ਕਾਰਨ ਕੀ ਹੈ, ਉਸ ਦਰਦ ਦੇ ਵਿੱਚ ਉਹ ਦਰਦ ਸਾਨੂੰ ਕਿਉਂ ਹੋ ਰਿਹਾ ਹੈ। ਤੇ ਉਹ ਕਹਿੰਦੇ ਹਨ ਕਿ ਉਹਨਾਂ ਨੂੰ ਫਿਜ਼ੀਓਥੈਰੇਪੀ ਸਕੂਲ 'ਚ ਸਮਝਾਇਆ ਗਿਆ ਹੈ ਕਿ ਇਹ ਦਰਦ ਦੇ 90% ਟਾਈਮ ਤੇ 3 ਜਾਂ 4 ਡਿਫਰੈਂਟ ਕਾਰਨ ਹੁੰਦੇ ਹਨ। ਪਹਿਲਾ ਕਾਰਨ ਹੈ ਜਿਸ ਤਰ੍ਹਾਂ ਤੁਸੀਂ ਚੱਲਦੇ ਹੋ ਜਾਂ ਜਿਸ ਤਰ੍ਹਾਂ ਤੁਸੀਂ ਆਪਣੇ ਸਰੀਰ ਦੀ ਵਰਤੋਂ ਕਰਦੇ ਹੋ, ਹੱਥਾਂ ਨੂੰ ਚਲਾਉਣਾ, ਬਾਹਾਂ ਨੂੰ ਚਲਾਉਣਾ ਤੇ ਲੱਤਾਂ ਨੂੰ ਚਲਾਉਣਾ। ਦੂਜਾ ਹੈ ਜਿਹਨੂੰ ਕਹਿੰਦੇ ਹਾਂ ਪੋਸਚਰ ਜਾਂ ਮੁਦਰਾ, ਤੁਸੀਂ ਕਿਵੇਂ ਬੈਠਦੇ ਹੋ। ਜੇ ਤੁਸੀਂ ਦਿਨ 'ਚ 8 ਵਾਰੀ ਬੈਠਦੇ ਹੋ ਤਾਂ ਤੁਸੀਂ ਕਿਵੇਂ ਆਪਣੇ ਆਪ ਨੂੰ ਰੱਖਦੇ ਹੋ, ਤੁਸੀਂ ਇਸ ਤਰ੍ਹਾਂ ਕੁੱਬੇ ਹੋ ਕੇ ਬਹਿਦੇ ਹੋ ਜਾਂ ਸਿੱਧੇ ਹੋ ਕੇ ਬਹਿੰਦੇ ਹੋ। ਤੀਜਾ ਹੈ ਤੁਹਾਡੇ ਮਾਸਪੇਸ਼ੀਆਂ ਵਿੱਚ ਖਿੱਚ ਪੈਣਾ, ਜਿਹਨੂੰ ਕਹਿੰਦੇ ਹਾਂ ਮਸਲ ਟਾਈਟਨੈਸ। ਤਾਂ ਉਹਦੇ ਨਾਲ ਕਦੇ-ਕਦੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੋਂ ਚੱਲਿਆ ਨਹੀਂ ਜਾਂਦਾ ਕਿਉਂਕਿ ਤੁਹਾਡੇ ਮਾਸਪੇਸ਼ੀਆਂ 'ਚ ਕੁਝ ਖਿੱਚ ਗਿਆ ਹੈ।
ਅਗਲਾ ਹੈ dysfunctional fascia। ਸੋ fascia ਹੈਗੀ ਤੁਹਾਡੇ ਮਸਲ ਜਿਹਨੂੰ ਆਪਾਂ ਕਹਿੰਦੇ ਹਾਂ ਉਹਦੇ ਨਾਲ ਦੀ ਉਹ ਇੱਕ ਹੋਰ ਲੇਅਰ ਹੁੰਦੀ ਹੈ ਜਿਹਨੂੰ ਕਹਿੰਦੇ ਨੇ fascia। ਕਦੇ ਕਦੇ ਤੁਹਾਡੇ ਮਸਲ ਦੇ ਵਿੱਚ ਦਰਦ ਨਹੀਂ ਹੈ, ਤੁਹਾਡੇ fascia ਦੇ ਵਿੱਚ ਦਰਦ ਹੈ, ਜਿਹੜੀ ਕਿ ਉਹਦੇ ਮਸਲ ਦੇ ਬਿਲਕੁਲ ਹੀ ਨਾਲ ਹੈ। ਉਹਦੇ ਅੰਦਰ ਵੀ ਖਿੱਚ ਪੈ ਸਕਦੀ ਹੈ, ਉਹ 'ਚ ਵੀ ਦਰਦ ਹੋ ਸਕਦਾ ਹੈ। ਤੇ ਅਖੀਰਲੀ ਚੀਜ਼ ਉਹ ਕਹਿੰਦੇ ਹਨ ਸਟਰਕਚਰਲ ਇਸ਼ੂਜ਼, ਜਿਹਨਾਂ ਨੂੰ ਉਹ ਕਹਿੰਦੇ ਹਨ ਕਿ ਕਦੇ ਕਦੇ ਜਿਵੇਂ ਤੁਹਾਡੀ ਜਿਹੜੀ fascia ਹੈ, ਜਿਹੜੀ ਤੁਹਾਡੇ ਮਸਲ ਦੇ ਨਾਲ ਹੈ, ਉਹ ਖਿੱਚ ਸਕਦੀ ਹੈ, ਉਹ ਫਟ ਸਕਦੀ ਹੈ। ਜਿੱਥੇ ਤੁਹਾਡੀ ਹੱਡੀਆਂ ਜੁੜਦੀਆਂ ਨੇ ਉਸ ਜਗ੍ਹਾ ਨੂੰ ਕਹਿੰਦੇ ਹਨ ਟੈਂਡਨ। ਟੈਂਡਨ ਤੁਹਾਡੇ ਹੱਡੀਆਂ ਦੇ ਵਿੱਚ ਹੁੰਦੇ ਹਨ ਤੇ ਉਹਨਾਂ ਨੂੰ ਇਕੱਠੇ ਰੱਖਦੇ ਹਨ। ਕਦੇ ਕਦੇ ਟੈਂਡਨ ਵੀ ਫਟ ਸਕਦੇ ਹਨ, ਉਹਦੇ ਨਾਲ ਤੁਹਾਨੂੰ ਪੇਨ ਹੋ ਸਕਦਾ ਹੈ। ਤਾਰੇ ਕਹਿੰਦੇ ਹਨ ਕਿ ਅੱਜ ਦੀ ਪ੍ਰੈਜੈਂਟੇਸ਼ਨ ਦਾ ਮੁੱਖ ਕਾਰਨ ਹੈ ਕਿ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਨ ਕਿ ਚਾਹੇ ਇਹ ਸਾਰੀ ਚੀਜ਼ਾਂ ਵਿੱਚੋਂ ਤੁਹਾਡੇ ਇੱਕ ਜਾਂ ਦੋ ਕਾਰਨ ਜਾਂ ਸਾਰੇ ਕਾਰਨ ਹੋਣ, ਉਹ ਤੁਹਾਨੂੰ ਕਹਿੰਦੇ ਹਨ ਕਿ ਚਾਹੇ ਤੁਹਾਡੇ ਮੁਦਰਾ ਵਿੱਚ ਫਰਕ ਹੋਵੇ, ਚਾਹੇ ਤੁਹਾਡੇ ਚੱਲਣ ਬੈਠਣ ਦੇ 'ਚ ਫਰਕ ਹੋਵੇ, ਚਾਹੇ ਤੁਹਾਡਾ ਖਿੱਚ ਪੈ ਗਈ ਹੋਵੇ ਮਾਸਪੇਸ਼ੀਆਂ 'ਚ, ਉਸ ਦੇ ਬਾਵਜੂਦ ਤੁਸੀਂ ਆਪਣੇ ਦਰਦ ਨੂੰ ਸੰਭਾਲ ਸਕਦੇ ਹੋ ਤੇ ਤੁਸੀਂ ਆਪਣੇ ਦਰਦ ਨੂੰ ਕਾਬੂ ਕਰ ਸਕਦੇ ਹੋ ਤੇ ਦਰਦ ਨਾਲ ਜੀ ਸਕਦੇ ਹੋ। So in this slide, what we want to basically communicate is in terms of chronic conditions. So let's say, for example, fibromyalgia, the link between the diagnosis and the amount of pain that you are feeling, there's not a one-to-one relation. It is hard for us as a practitioner to obviously say as to how much or quantify technically how much pain you're in. It is a subjective experience that only you know in terms of how you're feeling, and is important obviously in the context of a professional relationship to let us know what you're feeling and how you're feeling and if there have been changes. And in terms of that link, because it's not one-to-one, it is really imperative that we monitor daily and find out the things that you enjoy doing and the things that you can't do as much of, and we work back slowly, like very, very slowly, to try and do the things that are meaningful to you in order to bring about more activity and to decrease the amount of pain that you're in. ਤਾਰਿਕ ਕਹਿੰਦੇ ਹਨ ਕਿ ਲੰਮੇ ਸਮੇਂ ਦੀਆਂ ਬਿਮਾਰੀਆਂ ਅਤੇ ਜਿੰਨਾ ਤੁਹਾਨੂੰ ਦਰਦ ਮਹਿਸੂਸ ਹੁੰਦਾ ਹੈ, ਉਹਨਾਂ ਦਾ ਇੱਕ ਦੂਜੇ ਦੇ ਨਾਲ ਇੱਕ ਤੋਂ ਇੱਕ ਰਿਲੇਸ਼ਨਸ਼ਿਪ ਨਹੀਂ ਹੈ। ਜਿਵੇਂ ਕਿ ਜੇ ਤੁਹਾਨੂੰ ਕੋਈ ਬਿਮਾਰੀ ਹੋਵੇ ਜਿਹਦੇ ਨਾਲ ਤੁਹਾਨੂੰ ਦਰਦ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਸ ਬਿਮਾਰੀ ਦੇ ਨਾਲ ਬਹੁਤ ਜ਼ਿਆਦਾ ਦਰਦ ਵਿੱਚ ਹੋ ਗਏ। ਕਦੇ ਕਦੇ ਇੱਕ ਬਿਮਾਰੀ ਹੋਣ ਦੇ ਨਾਲ ਤੁਹਾਡਾ ਦਰਦ ਘੱਟ ਵੀ ਹੋ ਸਕਦਾ ਹੈ, ਕਦੇ ਕਦੇ ਉਹ ਸੇਮ ਬਿਮਾਰੀ ਹੋਣ ਦੇ ਨਾਲ ਤੁਹਾਡਾ ਦਰਦ ਜ਼ਿਆਦਾ ਵੀ ਹੋ ਸਕਦਾ ਹੈ। ਤਾਰੇ ਕਹਿੰਦੇ ਹਨ ਕਿ ਜਿਵੇਂ ਤੁਸੀਂ ਦਰਦ ਨੂੰ ਮਹਿਸੂਸ ਕਰਦੇ ਹੋ, ਜਿਵੇਂ ਕਿ ਜੇ ਤੁਹਾਡਾ ਦਰਦ ਇੱਕ ਸਕੇਲ ਹੁੰਦਾ, ਜੇ 10 ਤੱਕ ਹੋਵੇ, ਜੇ ਤੁਸੀਂ ਦਰਦ ਮਹਿਸੂਸ ਕਰ ਰਹੇ ਹੋ, ਤੁਹਾਡਾ ਦਰਦ 6 ਆਊਟ ਆਫ 10 ਹੋ ਸਕਦਾ ਹੈ ਜਾਂ 8 ਆਊਟ ਆਫ 10 ਹੋ ਸਕਦਾ ਹੈ। ਇਹ ਕਹਿਣਾ ਬਹੁਤ ਔਖਾ ਹੈ ਕਿ ਜੇ ਤੁਹਾਨੂੰ ਜਿਵੇਂ ਆਰਥਰਾਈਟਸ ਦੀ ਬਿਮਾਰੀ ਹੈ ਜਾਂ ਫਾਈਬਰੋਮਾਇਆਲਜੀਆ ਦੀ ਬਿਮਾਰੀ ਹੈ, ਤਾਂ ਤੁਹਾਡਾ ਪੇਨ ਕੱਲਾ 8 ਆਊਟ ਆਫ 10 ਹੈਗਾ। ਉਹ ਕਹਿੰਦੇ ਹਨ ਕਿ ਹਰ ਇੱਕ ਬੰਦਾ ਪੇਨ ਉਸੇ ਤਰ੍ਹਾਂ ਮਹਿਸੂਸ ਕਰਦਾ ਹੈ ਜਿਵੇਂ ਉਹਨਾਂ ਨੂੰ ਲੱਗਦਾ ਹੈ। ਤੁਹਾਡੇ ਲਈ ਸ਼ਾਇਦ ਉਹ ਪੇਨ ਬਹੁਤ ਜ਼ਿਆਦਾ ਹੋਵੇ, ਪਰ ਕਿਸੇ ਹੋਰ ਲਈ ਘੱਟ ਹੋਵੇ। ਤਾਂ ਪੇਨ ਦਾ ਅਹਿਸਾਸ ਹਰ ਬੰਦੇ ਦੇ ਉੱਤੇ ਡਿਪੈਂਡ ਕਰਦਾ ਹੈ। ਤਾਰਿਕ ਇਹ ਵੀ ਕਹਿੰਦੇ ਹਨ ਕਿ ਤੁਹਾਡੇ ਪੇਨ ਦੇ ਅਹਿਸਾਸ ਬਾਰੇ ਤੁਹਾਨੂੰ ਆਪਣੇ ਫਿਜ਼ੀਓਥੈਰੇਪਿਸਟ ਜਾਂ ਆਪਣੀ ਮੈਡੀਕਲ ਟੀਮ ਨੂੰ ਦੱਸਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਲੱਗੇਗਾ ਕਿ ਤੁਹਾਡਾ ਪੇਨ ਵੱਧ ਗਿਆ ਹੈ ਜਾਂ ਘਟ ਗਿਆ ਹੈ ਜਦ ਤੱਕ ਤੁਸੀਂ ਉਹਨਾਂ ਨੂੰ ਨਹੀਂ ਦੱਸਦੇ। ਅੱਗੇ ਤਾਰਿਕ ਇਹ ਕਹਿੰਦੇ ਹਨ ਕਿ ਜਦ ਤੁਹਾਨੂੰ ਦਰਦ ਹੋ ਰਿਹਾ ਹੈ ਤਾਂ ਕਈ ਚੀਜ਼ਾਂ ਹਨ ਜਿਹੜੀਆਂ ਕਿ ਤੁਸੀਂ ਪਸੰਦ ਕਰਦੇ ਹੋ ਕਰਨਾ ਆਪਣੀ ਲਾਈਫ 'ਚ, ਜਿਵੇਂ ਕਿ ਤੁਰਨਾ, ਬੈਠਣਾ, ਪਰ ਤੁਸੀਂ ਦਰਦ ਦੇ ਕਾਰਨ ਨਹੀਂ ਕਰ ਪਾ ਰਹੇ ਹੋ। ਕਈ ਵਾਰੀ ਦਰਦ ਦੇ ਨਾਲ ਉਹ ਸਾਰੀ ਚੀਜ਼ਾਂ ਜਿਹਨਾਂ ਨੂੰ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਨਹੀਂ ਕਰ ਪਾਉਂਦੇ,
ਤੇ ਸਾਰੇ ਕਹਿੰਦੇ ਹਨ ਕਿ ਫਿਜ਼ੀਓਥੈਰੇਪਿਸਟ ਤੇ ਤੁਹਾਡੀ ਮੈਡੀਕਲ ਜਿਹੜੀ ਟੀਮ ਹੈਗੀ ਹੈ ਉਹ ਤੁਹਾਨੂੰ ਇਸ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੇ ਹਨ, ਪਰ ਇਹ ਸਭ ਕੁਝ ਕਰਨ ਲਈ ਬਹੁਤ ਛੋਟੇ ਸਟੈਪਸ ਲੈਣੇ ਪੈਂਦੇ ਹਨ ਤਾਂ ਕਿ ਹੌਲੀ ਅਸੀਂ ਦੇਖੀਏ ਕਿ ਕਿਹੜੀ ਚੀਜ਼ ਪੇਨ ਤੁਹਾਡੇ ਦਰਦ ਨੂੰ ਜ਼ਿਆਦਾ ਵਧਾ ਦਿੰਦੀ ਹੈ ਜਾਂ ਘੱਟ ਵਧਾ ਦਿੰਦੀ ਹੈ, ਤੇ ਕਿਵੇਂ ਤੁਹਾਡੇ ਜਿਹਨੂੰ ਕਹਿੰਦੇ ਹੈ ਤੁਸੀਂ ਲਾਈਫ 'ਚ ਜੋ ਕਰਨਾ ਚਾਹੁੰਦੇ ਹੋ ਉਹ ਕਰਨ ਵਿੱਚ ਅਸੀਂ ਤੁਹਾਡੀ ਕਿਵੇਂ ਹੈਲਪ ਕਰੀਏ। ਜੇ ਤੁਸੀਂ ਰੋਜ਼ ਵਾਕ ਤੇ ਜਾਣਾ ਚਾਹੁੰਦੇ ਹੋ 30 ਮਿੰਟ ਲਈ ਤਾਂ ਉਹ ਤੁਹਾਨੂੰ ਕਿਵੇਂ ਹੈਲਪ ਕਰਨ ਇਹ ਛੋਟੇ ਸਟੈਪਸ ਲੈ ਕੇ ਉਹ ਸਾਰੀ ਚੀਜ਼ਾਂ ਕਰਨ ਲਈ। Tarek? So in terms of managing our pain, we often have an idea of what's going on, and then there's the reality of the situation. So for example, a myth is that my pain is beyond my control and it is too late for me to change this. This often happens when we've been having this pain for so long and our abilities have decreased, and so our outlook can be quite negative. The reality of the situation, and this is an important slide, an important takeaway point, is that pain is often what we call multifactorial. What this means is that there's no one specific reason, but there are numerous factors which do play a part in your pain experience. Because of this, it is really important to realize that there are many avenues that can help to change the amount of pain that you are experiencing. And if we start moving or changing things one thing at a time, we have a better chance of being able to see what is working and what's not. So Tarek ਕਹਿੰਦੇ ਹਨ ਕਿ ਕਦੇ ਆਪਾਂ ਦਰਦ ਦੇ ਨਾਲ ਬਹੁਤ ਟਾਈਮ ਤੋਂ ਜੀ ਰਹੇ ਹਾਂ ਤਾਂ ਸਾਨੂੰ ਇੱਕ ਗਲਤਫਹਿਮੀ ਹੋ ਜਾਂਦੀ ਹੈ ਕਿ ਸਾਡਾ ਦਰਦ ਸਾਡੇ ਵੱਸ ਦੇ ਬਾਹਰ ਹੈ ਤੇ ਅਸੀਂ ਇਸ ਨੂੰ ਬਦਲਣ ਲਈ ਕੁਝ ਨਹੀਂ ਕਰ ਸਕਦੇ। ਹੁਣ ਉਹ ਟਾਈਮ ਲੰਘ ਗਿਆ ਜਿਹਦੇ ਨਾਲ ਅਸੀਂ ਚੀਜ਼ਾਂ ਬਦਲ ਸਕਦੇ ਹਨ, ਹੁਣ ਬਹੁਤ ਦੇਰ ਹੋ ਗਈ ਹੈ। ਤਾਰੇ ਕਹਿੰਦੇ ਹਨ ਕਿ ਇਹ ਸਾਡੀ ਬਹੁਤ ਬੜੀ ਗਲਤਫਹਿਮੀ ਹੈ ਤੇ ਕਿਉਂਕਿ ਅਸੀਂ ਦਰਦ ਨਾਲ ਇੰਨੇ ਟਾਈਮ ਤੋਂ ਜੀ ਰਹੇ ਹਾਂ ਸਾਨੂੰ ਲੱਗਦਾ ਹੈ ਕਿ ਅਸੀਂ ਇਸ ਬਾਰੇ ਕੁਝ ਨਹੀਂ ਕਰ ਸਕਦੇ ਤੇ ਸਾਨੂੰ ਉਸ ਨਾਲ ਸਾਡੀ ਸੋਚ ਨੂੰ ਬਦਲ ਦਿੰਦਾ ਹੈ। ਤਾਰੇ ਕਹਿੰਦੇ ਹਨ ਕਿ ਸੱਚ ਇਹ ਹੈ ਕਿ ਦਰਦ ਅਕਸਰ ਕੋਈ ਇੱਕ ਕਾਰਨ ਦੇ ਨਾਲ ਨਹੀਂ ਹੁੰਦਾ, ਕਾਫੀ ਸਾਰੇ ਕਾਰਨਾਂ ਨਾਲ ਹੁੰਦਾ ਹੈ ਅਤੇ ਕਾਫੀ ਸਾਰੀ ਚੀਜ਼ਾਂ ਨੇ ਛੋਟੀਆਂ ਜੋ ਕਿ ਤੁਹਾਡੇ ਦਰਦ ਨੂੰ ਕਾਬੂ ਵਿੱਚ ਪਾ ਸਕਦੀਆਂ ਹਨ। ਕਾਫੀ ਸਾਰੀ ਚੀਜ਼ਾਂ ਹਨ ਜਿਹੜੀਆਂ ਕਿ ਤੁਸੀਂ ਕਰ ਸਕਦੇ ਹੋ ਤੇ ਇਹ ਨਹੀਂ ਹੈ ਕਿ ਤੁਸੀਂ ਕੁਝ ਨਹੀਂ ਕਰ ਸਕਦੇ ਆਪਣੇ ਦਰਦ ਦੇ ਬਾਰੇ। If there is a slide or an idea that I would hope for you to take away from this presentation, probably the biggest pearl or nugget, I would say, it would be this slide. ਸਾਰੇ ਕਹਿੰਦੇ ਹਨ ਕਿ ਜੇ ਕੋਈ ਇੱਕ ਚੀਜ਼ ਹੈ ਜੋ ਤੁਸੀਂ ਅੱਜ ਦੇ ਪ੍ਰੈਜੈਂਟੇਸ਼ਨ ਤੋਂ ਆਪਣੇ ਨਾਲ ਵਾਪਸ ਲੈ ਕੇ ਜਾਓ ਉਹ ਹੈ ਇਹ ਸਲਾਈਡ। If we look at that picture there, you'll see a cup. And this is the way I want you to think about your pain. I want you to think about, if I have a cup, what are the factors that are contributing to how much water, let's say, is in that cup? ਸਾਰੇ ਕਹਿੰਦੇ ਹਨ ਕਿ ਤੁਸੀਂ ਸਾਡੇ ਨਾਲ ਇੱਕ ਸੋਚੋ ਕਿ ਤੁਹਾਡਾ ਦਰਦ ਇੱਕ ਕੱਪ ਹੈ ਤੇ ਇਸ ਕੱਪ ਨਾਲ ਜਿਹੜੀ ਚੀਜ਼ਾਂ ਤੁਹਾਨੂੰ ਦਰਦ ਕਾਜ਼ ਕਰਦੀਆਂ, ਜਿਹੜਾ ਦਰਦ ਦਾ ਕਾਰਨ ਹੈ ਉਹ ਇਸ ਕੱਪ ਨੂੰ ਭਰਦੀਆਂ ਹਨ। So because your pain is not just due to structural factors, let's take in other factors that do play a big part. So let's say walking was a meaningful activity to you, and because of the pain, you have stopped completely, but you want to come back. And if you do, let's say you do too much too soon, that's one factor. ਤਾਰੇ ਕਹਿੰਦੇ ਹਨ ਕਿ ਹੁਣ ਇਸ ਨੂੰ ਆਪਾਂ ਦੇਖਾਂਗੇ। ਚਲੋ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਤੁਹਾਡੇ ਪੇਨ ਦਾ ਪਹਿਲਾ ਕਾਰਨ ਸੀਗਾ ਕਿ ਤੁਹਾਡੇ ਥੋੜਾ ਜਿਹਾ ਦਰਦ ਸੀਗਾ ਤੇ ਤੁਹਾਡੇ ਟੈਂਡਨ ਜਿਹਨੂੰ ਆਪਾਂ ਕਿਹਾ ਸੀ ਜਿਹੜੇ ਤੁਹਾਡੇ ਹੱਡੀਆਂ ਦੇ ਵਿੱਚ ਨੇ ਉਹਨਾਂ ਤੇ ਫਰਕ ਪਿਆ, ਉਸ ਕਾਰਨ ਤੁਹਾਨੂੰ
ਦਰਦ ਮਹਿਸੂਸ ਹੁੰਦਾ ਹੈ। ਤੇ ਉਹ ਕਹਿੰਦੇ ਹਨ ਕਿ ਚਲੋ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਤੁਹਾਨੂੰ ਪਹਿਲਾਂ ਵਾਕ ਤੇ ਜਾਣਾ ਬਹੁਤ ਚੰਗਾ ਲੱਗਦਾ ਸੀ, ਪਰ ਹੁਣ ਇਸ ਟੈਂਡਨ ਦੇ ਦਰਦ ਦੇ ਨਾਲ ਤੁਸੀਂ ਵਾਕ ਤੇ ਨਹੀਂ ਜਾ ਸਕਦੇ ਹੋ। ਤਾਂ ਉਹ ਕਹਿੰਦੇ ਹਨ ਇਹ ਇਕੱਲਾ ਕਾਰਨ ਨਹੀਂ ਹੈ। ਇੱਕ ਹੋਰ ਕਾਰਨ ਜਿਹੜਾ ਕਿ ਇਸ ਤੁਹਾਡੇ ਦਰਦ ਨੂੰ ਪ੍ਰਭਾਵਿਤ ਕਰ ਸਕਦਾ ਹੈ, ਉਹ ਹੈ ਬਹੁਤ ਜਲਦੀ ਬਹੁਤ ਜ਼ਿਆਦਾ ਕਰਨਾ। ਜਿਵੇਂ ਕਿ ਜੇ ਤੁਸੀਂ ਵਾਕ ਤੇ ਜਾਣ ਲੱਗੇ ਸੀ, ਤੁਸੀਂ ਇੱਕਦਮ ਲੰਬੇ ਡਿਸਟੈਂਸ ਦੀ ਵਾਕ ਤੇ ਚਲੇ ਗਏ, ਬਹੁਤ 30 ਮਿੰਟ ਦੀ ਵਾਕ ਤੇ ਚਲੇ ਗਏ 10 ਮਿੰਟ ਦੀ ਜਗ੍ਹਾ। What you might see is that because there are other factors in your cup, so let's say your joints are experiencing a few changes, there are chemicals in those joints that may have changed, there's some worry because you haven't walked for a long time, and because of that, like we said, you haven't walked in a long time in general, that worry could have led to less sleep. Now, those factors alone may not have filled that cup, or because of that, it could have actually filled it to the top. It is when you did too much too soon, it was just one too many things. ਸੋ ਤਾਰਿਕ ਕਹਿੰਦੇ ਹਨ ਕਿ ਅਸੀਂ ਚਲੋ ਅਸੀਂ ਮੰਨ ਲੈਂਦੇ ਹਾਂ ਕਿ ਤੁਹਾਡੇ ਜੋੜਾਂ ਦੇ ਵਿੱਚ ਦਰਦ ਹੈ, ਤੇ ਉਮਰ ਦੇ ਨਾਲ ਤੁਹਾਡੇ ਜੋੜਾਂ ਦੇ ਵਿੱਚ ਜਿਹੜੇ ਕੈਮੀਕਲ ਹੁੰਦੇ ਹੈ ਉਹਨਾਂ ਦੇ ਅੰਦਰ ਥੋੜਾ ਬਦਲਾਵ ਆ ਗਿਆ। ਤਾਂ ਉਹ ਕਹਿੰਦੇ ਹਨ ਕਿ ਸ਼ਾਇਦ ਇਸ ਕਾਰਨ ਤੁਸੀਂ ਚਿੰਤਾ ਜ਼ਿਆਦਾ ਕਰਨ ਲੱਗ ਗਏ ਹੋ, ਤੁਸੀਂ ਚੱਲਣਾ ਜਿਹੜਾ ਕਿ ਤੁਹਾਨੂੰ ਪਹਿਲਾਂ ਪਸੰਦ ਸੀਗਾ ਹੁਣ ਘੱਟ ਕਰਨ ਲੱਗ ਗਏ ਹੋ, ਤੇ ਤੁਸੀਂ ਚਿੰਤਾ ਦੇ ਕਾਰਨ ਤੇ ਦਰਦ ਦੇ ਕਾਰਨ ਤੇ ਸੋਚਣ ਦੇ ਕਾਰਨ ਤੁਸੀਂ ਹੁਣ ਸੌ ਨਹੀਂ ਰਹੇ ਹੋ। ਉਹ ਸਾਰੀਆਂ ਚੀਜ਼ਾਂ ਤੁਹਾਡੇ ਕੱਪ ਨੂੰ ਭਰ ਸਕਦੀਆਂ ਹਨ ਤੇ ਪੇਨ ਤੁਹਾਡੇ ਦਰਦ ਨੂੰ ਜ਼ਿਆਦਾ ਵਧਾ ਸਕਦੀਆਂ ਹਨ। So as you can see in this picture, that is the cup analogy, right? But you are the cup. So your changes in the joints, the chemicals, your worry, the lack of activity, the poor sleep was all fine, but because you did too much too soon, that is when you felt pain. So our goal is to realize that it's not only structural, but it is in terms of everything else that is a part of your pain, that when we do too much, the cup overflows and we feel pain. So ਤਾਰਿਕ ਕਹਿੰਦੇ ਹਨ ਕਿ ਹੁਣ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ ਕਿ ਤੁਹਾਡੇ ਜਿਹੜੇ ਜੋੜਾਂ ਦੇ ਅੰਦਰ ਬਦਲਾਵ ਆਇਆ, ਤੁਸੀਂ ਉਹਨਾਂ ਦੇ ਬਾਰੇ ਚਿੰਤਾ ਕੀਤੀ, ਤੁਸੀਂ ਤੁਰਨਾ ਫਿਰਨਾ ਘੱਟ ਕਰਤਾ ਤੇ ਤੁਸੀਂ ਰਾਤ ਨੂੰ ਸੌ ਨਹੀਂ ਪਾਏ, ਤਾਂ ਉਹਦੇ ਨਾਲ ਤੁਹਾਡਾ ਕੱਪ ਉੱਤੇ ਤੱਕ ਭਰ ਗਿਆ। ਪਰ ਇਸ ਦੇ ਨਾਲ ਤੁਸੀਂ ਬਹੁਤ ਜਲਦੀ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਕਿ ਆਪਾਂ ਗੱਲ ਕੀਤੀ ਸੀ 30 ਮਿੰਟ ਦੀ ਸੈਰ ਤੇ ਚਲੇ ਗਏ 10 ਮਿੰਟ ਦੀ ਜਗ੍ਹਾ, ਤਾਂ ਉਹਦੇ ਨਾਲ ਇਹ ਸਾਰੇ ਡਿਫਰੈਂਟ ਚੀਜ਼ਾਂ ਦੇ ਨਾਲ ਤੁਹਾਡਾ ਕੱਪ ਹੁਣ ਉੱਤੇ ਤੱਕ ਭਰ ਗਿਆ ਹੈ ਤੇ ਉਹਦੇ ਨਾਲ ਤੁਹਾਨੂੰ ਦਰਦ ਜ਼ਿਆਦਾ ਹੁੰਦਾ ਹੈ। So if there are lots of reasons as to why we might feel pain, and those contribute to our cup, what do we do in terms of stopping that cup from overflowing? So there's two things that we want to focus on. ਤਾਂ ਉਹ ਕਹਿੰਦੇ ਹਨ ਕਿ ਹੁਣ ਜੇ ਸਾਡਾ ਕੱਪ ਉੱਤੇ ਤੱਕ ਭਰ ਗਿਆ ਹੈ ਤੇ ਉੱਤੋਂ ਪਾਣੀ ਬਾਹਰ ਨਿਕਲਣ ਵਾਲਾ ਹੋਇਆ ਪਿਆ ਹੈ, ਤਾਂ ਇਹਨੂੰ ਰੋਕਣ ਲਈ ਅਸੀਂ ਕੀ ਕਰਾਂਗੇ? ਇਸ ਚੀਜ਼ ਨੂੰ ਰੋਕਣ ਲਈ ਦੋ ਚੀਜ਼ਾਂ ਕਰ ਸਕਦੇ ਹਾਂ। So these two things are either decreasing or not doing as much, so decreasing what's in your cup, or the second thing is working to build a bigger cup. ਉਹ ਕਹਿੰਦੇ ਹਨ ਪਹਿਲੀ ਚੀਜ਼ ਤੁਸੀਂ ਕਰ ਸਕਦੇ ਹੋ ਕਿ ਤੁਸੀਂ ਆਪਣੇ ਕੱਪ ਨੂੰ ਘਟਾ ਸਕਦੇ ਹੋ। ਜਿੰਨੀ ਸਾਰੀ ਚੀਜ਼ਾਂ ਤੁਹਾਡੇ ਕੱਪ ਵਿੱਚ ਹੈ ਉਹਨਾਂ ਨੂੰ ਥੱਲੇ ਕਰ ਸਕਦੇ ਹੋ। ਜਿੰਨਾ ਤੁਸੀਂ ਬਹੁਤ ਜਲਦੀ ਵਿੱਚ ਬਹੁਤ ਕੁਝ ਕੀਤਾ ਉਹਨੂੰ ਤੁਸੀਂ ਰੋਕ ਸਕਦੇ ਹੋ, ਜਾਂ ਤੁਸੀਂ ਇੱਕ ਬੜਾ ਕੱਪ ਬਣਾ ਸਕਦੇ ਹੋ ਜਿਹਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਸ਼ਮਤਾ ਨੂੰ ਵਧਾ ਸਕਦੇ ਹੋ ਤੇ ਬਦਲਾਵ ਲਾ ਸਕਦੇ ਹੋ।
So because a lot of people deal with pain, we're often told that we must rest in order to feel better. Now, if the pain is very acute and it just happened, this might be the best way. ਸਾਰੇ ਕਹਿੰਦੇ ਹਨ ਕਿ ਸਾਨੂੰ ਕਦੇ-ਕਦੇ ਲੱਗਦਾ ਹੈ ਕਿ ਆਪਣੇ ਦਰਦ ਦਾ ਪ੍ਰਬੰਧਨ ਕਰਨ ਲਈ ਸਭ ਤੋਂ ਵਧੀਆ ਤਰੀਕਾ ਆਰਾਮ ਕਰਨਾ ਹੈ। ਇਹ ਹਮੇਸ਼ਾ ਸੱਚ ਨਹੀਂ ਹੁੰਦਾ। ਉਹ ਕਹਿੰਦੇ ਹਨ ਜੇ ਤੁਹਾਨੂੰ ਹੁਣੇ ਜਿਵੇਂ ਚੋਟ ਲੱਗੀ ਹੋਵੇ ਤੇ ਉਸ ਤੋਂ ਬਾਅਦ ਤੁਸੀਂ ਆਰਾਮ ਕੀਤਾ, ਉਹ ਠੀਕ ਹੈ, ਪਰ ਸਾਰੀ ਚੀਜ਼ਾਂ ਲਈ ਇਹ ਨਹੀਂ ਕਰ ਸਕਦੇ। While that may be beneficial in the short term, in terms of a longer term perspective, rest is not the answer to allow us to move better and to improve our quality of life. ਸਾਰੇ ਕਹਿੰਦੇ ਹਨ ਕਿ ਛੋਟੇ ਸਮੇਂ ਲਈ ਆਰਾਮ ਕਰਨਾ ਫਾਇਦੇਮੰਦ ਹੋ ਸਕਦਾ ਹੈ, ਪਰ ਤੁਹਾਡੇ ਲੰਮੇ ਸਮੇਂ ਲਈ, ਤੁਹਾਡੇ ਤੁਰਨ ਫਿਰਨ ਲਈ, ਜਾਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰਨ ਲਈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਫੰਕਸ਼ਨਲ ਗੋਲ, ਉਹਦੇ ਲਈ ਆਰਾਮ ਚੰਗਾ ਨਹੀਂ ਹੈ ਤੇ ਆਰਾਮ ਕਰਨ ਨਾਲ ਤੁਹਾਡਾ ਜੀਵਨ ਲੰਮੇ ਸਮੇਂ ਤੱਕ ਵੀ ਪ੍ਰਭਾਵਿਤ ਹੋ ਸਕਦਾ ਹੈ ਜ਼ਿਆਦਾ ਆਰਾਮ ਕਰਨ ਨਾਲ। So in this slide, what I want to communicate is that by doing things, we are actually fixing the problem. ਸਾਰੇ ਕਹਿੰਦੇ ਹਨ ਕਿ ਇਸ ਸਲਾਈਡ 'ਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਚੀਜ਼ਾਂ ਕਰਨ ਦੇ ਨਾਲ ਤੁਸੀਂ ਆਪਣਾ ਦਰਦ ਸੰਭਾਲ ਸਕਦੇ ਹੋ। We have this idea that we need to wait in order to return to our former lives where we were pain-free, but that isn't the answer. The reality, sorry. No. ਸਾਰੇ ਕਹਿੰਦੇ ਹਨ ਕਿ ਸਿਹਤਮੰਦ ਬਣਨ ਲਈ ਸਹੀ ਟਾਈਮ ਦਾ ਉਪਯੋਗ ਕਰਨਾ, ਜਿਵੇਂ ਕਿ ਬਿਲਕੁਲ ਹੀ ਦਰਦ ਮੁਕਤ ਹੋਣਾ, ਉਸ ਟਾਈਮ ਦਾ ਉਡੀਕ ਨਾ ਕਰੋ। What we are actually human adaptation machines. We respond positively to load that is placed on our bodies. ਉਹ ਕਹਿੰਦੇ ਹਨ ਸਾਨੂੰ ਸਾਡੇ ਸਰੀਰ ਨੂੰ ਇਸ ਤਰ੍ਹਾਂ ਬਣਾਇਆ ਹੋਇਆ ਹੈ ਕਿ ਜਿੰਨਾ ਆਪਾਂ ਕਰਦੇ ਹਾਂ, ਜਿੰਨਾ ਆਪਾਂ ਹਿਲਦੇ ਹਾਂ, ਜਿੰਨਾ ਆਪਾਂ ਆਪਣੀ ਬੋਡੀ ਨੂੰ ਹਿੱਲਣ ਵਿੱਚ ਹੈਲਪ ਕਰਦੇ ਹਾਂ, ਉਹਦੇ ਨਾਲ ਆਪਣੀ ਬੋਡੀ ਸਾਨੂੰ ਸ਼ਕਤੀ ਦਿੰਦੀ ਹੈ ਤੇ ਸਾਨੂੰ ਹੈਲਪ ਕਰਦੀ ਹੈ ਚੰਗੀ ਤਰ੍ਹਾਂ ਹਿੱਲਣ ਵਿੱਚ। ਜਿੰਨਾ ਤੁਸੀਂ ਆਪਣੀ ਬੋਡੀ ਨੂੰ ਦੇ ਉੱਤੇ ਫੋਰਸ ਨਹੀਂ, ਪਰ ਜਿੰਨਾ ਤੁਸੀਂ ਆਪਣੀ ਬੋਡੀ ਨੂੰ ਕਹੋਗੇ ਕਿ ਹਿੱਲੋ, ਤੇ ਜਿੰਨਾ ਤੁਸੀਂ ਹਿੱਲੋਗੇ ਉਹਦੇ ਨਾਲ ਹਿੱਲਣਾ ਹੋਰ ਆਸਾਨ ਹੋਊਗਾ। So if rest is not the answer, then moving as much as you can is. And what our goal is to basically move and do it in a dose-related manner in order to carry out our essential tasks, and thereby will improve your pain because you are doing a little bit more. ਸਾਰੇ ਕਹਿੰਦੇ ਹਨ ਕਿ ਆਰਾਮ ਕਰਨ ਦੇ ਬਜਾਏ ਸਾਨੂੰ ਹਿਲਣਾ ਚਾਹੀਦਾ ਹੈ, ਸਾਨੂੰ ਉੱਠਣਾ ਚਾਹੀਦਾ ਹੈ, ਬੈਠਣਾ ਚਾਹੀਦਾ ਹੈ, ਚੱਲਣਾ ਚਾਹੀਦਾ ਹੈ, ਪਰ ਜਿਵੇਂ ਅਸੀਂ ਇਹ ਕਰਦੇ ਹਾਂ ਉਹ ਇੱਕ ਡੋਸ ਰਿਲੇਟਡ ਤਰੀਕੇ ਨਾਲ ਹੁੰਦਾ ਹੈ। ਡੋਸ ਰਿਲੇਟਡ ਦਾ ਮਤਲਬ ਤੁਸੀਂ ਪਹਿਲਾਂ ਛੋਟਾ ਕੀਤਾ ਤੇ ਹਰ ਦਿਨ ਤੁਸੀਂ ਥੋੜਾ ਉਹਨੂੰ ਐਡ ਕੀਤਾ। ਜਿਵੇਂ ਕਿ ਤੁਸੀਂ ਅੱਜ ਥੋੜਾ ਜਿਹਾ ਚੱਲੇ ਤੇ ਬਹਿ ਗਏ, ਕੱਲ ਤੁਸੀਂ ਅੱਜ ਤੋਂ ਜ਼ਿਆਦਾ ਥੋੜਾ ਚੱਲੇ ਤੇ ਬਹਿ ਗਏ। ਤੁਸੀਂ ਆਪਣੇ ਜੀਵਨ 'ਚ ਤੁਸੀਂ ਜੋ ਕਰਨਾ ਹੈ, ਕੁਝ ਖਾਣਾ ਬਣਾਉਣਾ ਹੈ, ਬੈਠਣਾ ਹੈ, ਸੈਰ ਤੇ ਜਾਣਾ ਹੈ, ਜਾਂ ਆਪਣੇ ਜੋ ਦਿਨ ਦੇ ਕੰਮ ਕਰਨੇ ਹੈ ਉਹ ਤੁਸੀਂ ਹੌਲੀ ਕੀਤੇ, ਉਹ ਤੁਹਾਨੂੰ ਕਰਨਾ ਚਾਹੀਦੇ ਹਨ। So in this slide, we talk about the halo effect, which talks about the benefits that doing things can help in terms of contributing to how we perceive pain. ਸਾਰੇ ਕਹਿੰਦੇ ਹਨ ਇਸ ਸਲਾਈਡ ਦੇ ਅੰਦਰ ਉਹ ਹੇਲੋ ਇਫੈਕਟ ਦੀ ਗੱਲ ਕਰ ਰਹੇ ਹਨ। ਹੇਲੋ ਇਫੈਕਟ ਇਹ ਦੱਸਦਾ ਹੈ ਸਾਨੂੰ ਕਿ ਜਿੰਨਾ ਅਸੀਂ ਹੋਰ ਕਰਾਂਗੇ
ਉਨਾ ਸਾਨੂੰ ਦਰਦ ਘੱਟ ਮਹਿਸੂਸ ਹੋਊਗਾ। ਜਿੰਨਾ ਅਸੀਂ ਤੁਰਾਂਗੇ, ਜਿੰਨਾ ਅਸੀਂ ਆਪਣੇ ਜੋੜਾਂ ਦਾ ਇਸਤੇਮਾਲ ਕਰਾਂਗੇ, ਉਹਨਾਂ ਨਾਲ ਸਾਨੂੰ ਘੱਟ ਦਰਦ ਮਹਿਸੂਸ ਹੋਊਗਾ। So if we go back to the example of walking, that it is a meaningful activity. Let's say when you're walking with a friend in this example. ਉਹ ਕਹਿੰਦੇ ਹਨ ਕਿ ਅਸੀਂ ਇੱਕ ਐਗਜ਼ਾਮਪਲ ਕਰਦੇ ਹਾਂ ਕਿ ਤੁਹਾਨੂੰ ਤੁਰਨਾ ਪਸੰਦ ਹੈ ਤੇ ਤੁਸੀਂ ਸੈਰ ਤੇ ਆਪਣੇ ਇੱਕ ਦੋਸਤ ਦੇ ਨਾਲ ਜਾਂਦੇ ਹੋ। Now, because we're walking with our friend, it gives us a sense of meaning as to why we're going for a walk, because we want to see our friend. It gives us some social experience, so we at least talk to another human being, and it makes the activity more meaningful to us. ਉਹ ਕਹਿੰਦੇ ਹਨ ਕਿ ਜੇ ਤੁਸੀਂ ਆਪਣੇ ਇੱਕ ਦੋਸਤ ਦੇ ਨਾਲ ਸੈਰ ਤੇ ਜਾਂਦੇ ਹੋ ਤਾਂ ਸੈਰ ਨਹੀਂ ਲੱਗਦੀ, ਤੁਸੀਂ ਆਪਣੇ ਦੋਸਤ ਦੇ ਨਾਲ ਗੱਲਾਂ ਕਰ ਸਕਦੇ ਹੋ, ਤੁਹਾਨੂੰ ਖੁਸ਼ੀ ਮਿਲਦੀ ਹੈ ਕਿ ਤੁਸੀਂ ਆਪਣੇ ਦੋਸਤ ਨੂੰ ਦੇਖ ਸਕਦੇ ਹੋ ਤੇ ਹਿਲਣਾ ਆਸਾਨ ਹੁੰਦਾ ਹੈ ਕਿਉਂਕਿ ਤੁਸੀਂ ਸਿਰਫ ਇਕੱਲੇ ਨਹੀਂ ਹਿਲ ਰਹੇ, ਤੁਸੀਂ ਇਹਦੇ ਨਾਲ ਕੁਝ ਇਹੋ ਜਿਹਾ ਕਰ ਰਹੇ ਹੋ, ਆਪਣੇ ਦੋਸਤ ਨਾਲ ਗੱਲਾਂ ਕਰ ਰਹੇ ਹੋ, ਆਪਣੇ ਦੋਸਤ ਨੂੰ ਦੇਖ ਰਹੇ ਹੋ ਜਿਹੜਾ ਕਿ ਤੁਹਾਨੂੰ ਖੁਸ਼ੀ ਦਿੰਦਾ ਹੈ। And because of this, because the activity is meaningful to us and there are other factors that actually make us want to walk, it is those extraneous factors like walking with someone and having a meaningful conversation that can actually change the pain that we are experiencing. ਤਾਰੇ ਕਹਿੰਦੇ ਹਨ ਕਿ ਇਹ ਸਾਰੀ ਚੀਜ਼ਾਂ ਜਿਵੇਂ ਕਿ ਆਪਣੇ ਦੋਸਤ ਨੂੰ ਮਿਲਣਾ ਜਾਂ ਆਪਣੇ ਦੋਸਤ ਨਾਲ ਗੱਲਾਂ ਕਰਨੀਆਂ ਜਾਂ ਖੁਸ਼ੀ ਹੋਣੀ ਆਪਣੇ ਦੋਸਤ ਨੂੰ ਮਿਲਣ ਦੀ, ਇਹ ਸਾਰੀ ਚੀਜ਼ਾਂ ਤੁਹਾਨੂੰ ਤੁਹਾਡੀ ਸੈਰ ਨੂੰ ਬਹੁਤ ਤੁਹਾਡੇ ਲਈ ਕਾਫੀ ਜ਼ਿਆਦਾ ਖੁਸ਼ੀ ਤੁਹਾਨੂੰ ਮਿਲਦੀ ਹੈ ਇਹਨਾਂ ਚੀਜ਼ਾਂ ਦੇ ਨਾਲ। ਤਾਂ ਇਸ ਦੇ ਨਾਲ ਤੁਹਾਡਾ ਪੂਰਾ ਸੋਚ ਤੁਹਾਡੀ ਜਿਹੜੀ ਹੈਗੀ ਹੈ ਦਰਦ ਦੇ ਉੱਤੇ ਉਹ ਬਦਲ ਸਕਦੀ ਹੈ ਕਿ ਤੁਹਾਨੂੰ ਘੱਟ ਦਰਦ ਮਹਿਸੂਸ ਹੋ ਸਕਦਾ ਹੈ। So what is important when it comes to pain is what is called habituation. So ਹੁਣ ਕਹਿੰਦੇ ਹਾਂ ਕਿ ਜਦ ਆਪਾਂ ਤੁਰਨਾ ਫਿਰਨਾ ਜਾਂ ਚੱਲਣਾ ਸ਼ੁਰੂ ਕਰਨਾ ਹੈ ਤਾਂ ਇੱਕ ਚੀਜ਼ ਆਪਾਂ ਨੂੰ ਧਿਆਨ 'ਚ ਰੱਖਣੀ ਹੈ ਜਿਹਨੂੰ ਕਹਿੰਦੇ ਹੈ habituation. Now, if we were walking an hour and we developed a lot of pain, for example, when we try to walk again, it is important to see how much we're able to walk. And so in this example, we don't want to walk for an hour when we're starting again. ਉਹ ਕਹਿੰਦੇ ਹਨ habituation ਦਾ ਮਤਲਬ ਹੈ ਆਦਤਾਂ ਨੂੰ ਬਣਾਉਣਾ। ਜਾਂ ਤੁਸੀਂ ਪਹਿਲਾਂ ਆਦਤਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਜਿਵੇਂ ਕਿ ਤੁਹਾਨੂੰ ਸੈਰ ਪਸੰਦ ਹੈ ਤੇ ਤੁਸੀਂ ਚੱਲਣਾ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਉਹ ਕਹਿੰਦੇ ਹਨ ਕਿ ਤੁਹਾਨੂੰ ਸਹੀ ਤਰ੍ਹਾਂ ਤੁਰਨਾ ਹੈ। ਤੁਸੀਂ 1 ਘੰਟੇ ਲਈ ਨਹੀਂ ਤੁਰਨਾ ਚਾਹੁੰਦੇ, ਤੁਸੀਂ ਹੌਲੀ ਤੁਰਨਾ ਚਾਹੁੰਦੇ ਹੋ, 10 ਮਿੰਟ ਲਈ ਤੁਰਨਾ ਚਾਹੁੰਦੇ ਹੋ ਪਹਿਲਾਂ। So let's go with 15 minutes as an example. If we walk 15 minutes, that is a good amount of time. It's not too big and it's not too small. So it allows us to see how we're feeling. What this leads to is what we're hoping for is what's called desensitization. ਉਹ ਕਹਿੰਦੇ ਹਨ ਕਿ ਇੱਕ ਐਗਜ਼ਾਮਪਲ ਹੈ 15 ਮਿੰਟ ਲਈ ਤੁਰਨਾ। ਜੇ ਤੁਸੀਂ 15 ਮਿੰਟ ਲਈ ਤੁਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਇਹ ਟਾਈਮ ਬਹੁਤ ਘੱਟ ਨਹੀਂ ਹੈ ਤੇ ਇਹ ਟਾਈਮ ਬਹੁਤ ਜ਼ਿਆਦਾ ਨਹੀਂ ਹੈ ਤੇ ਇਸ ਟਾਈਮ ਦੇ ਵਿੱਚ ਤੁਹਾਨੂੰ ਆਪਣੇ ਖੁਦ ਦੇ ਚੱਲਣ ਫਿਰਨ ਦਾ ਅਹਿਸਾਸ ਹੋਊਗਾ ਤੇ ਇਸ ਨਾਲ ਇੱਕ ਚੀਜ਼ ਹੁੰਦੀ ਹੈ ਜਿਹਨੂੰ desensitization ਕਹਿੰਦੇ ਹਨ, ਉਹ ਹੋ ਸਕਦੀ ਹੈ। So to simplify the word desensitization, what it really means is doing something in small amounts repetitively in order to not make your pain as big. ਉਹ ਕਹਿੰਦੇ ਹਨ desensitization ਹੋਣ ਦਾ ਮਤਲਬ ਹੈ ਕਿ ਸੇਮ ਚੀਜ਼ ਕਰਨੀ ਦੁਬਾਰਾ ਕਰਨੀ, ਜਿਵੇਂ ਕਿ ਤੁਸੀਂ ਜੇ 15 ਮਿੰਟ ਤੁਰੇ ਤਾਂ ਬਾਰ-ਬਾਰ 15 ਮਿੰਟ ਤੁਰਨਾ ਤਾਂ ਕਿ ਜਿਹੜਾ ਤੁਹਾਡਾ ਦਰਦ ਹੈ ਉਹ ਘੱਟ ਮਹਿਸੂਸ ਹੋਵੇ, ਉਹ ਦਰਦ ਜ਼ਿਆਦਾ ਨਾ ਵੱਧ ਜਾਵੇ, ਘੱਟ ਰਹੇ। And usually this activity
is still painful at first, but if we continue to do it in a regular fashion, it does tend to decrease. ਉਹ ਕਹਿੰਦੇ ਹਨ ਕਿ ਜਦ ਤੁਸੀਂ ਪਹਿਲਾਂ ਇਹ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਦਰਦ ਮਹਿਸੂਸ ਹੋਊਗਾ, ਪਰ ਜੇ ਤੁਸੀਂ ਇਹਨੂੰ ਕਰੀ ਚੱਲੋਗੇ ਤਾਂ ਕੁਝ ਸਮੇਂ ਬਾਅਦ ਤੁਹਾਡਾ ਦਰਦ ਥੱਲੇ ਚਲੇ ਜਾਏਗਾ। And this is why expectations are important, because if we try and walk for an hour after not walking for a long time, that will be hard for our body. So what we want to do is start small and build up slowly. ਤਾਂ ਉਹ ਕਹਿੰਦੇ ਹਨ ਕਿ ਇਸੇ ਕਾਰਨ ਉਮੀਦਾਂ ਹੋਣਾ ਮਹੱਤਵਪੂਰਨ ਹੈ। ਜੇ ਤੁਸੀਂ ਬਹੁਤ ਟਾਈਮ ਤੱਕ ਤੁਰੇ ਫਿਰੇ ਨਹੀਂ ਹੋ ਤੇ ਤੁਸੀਂ ਇੱਕਦਮ ਹੀ ਆਪਣੇ ਆਪ ਨੂੰ 1 ਘੰਟਾ ਸੈਰ ਤੇ ਲੈ ਕੇ ਜਾਂਦੇ ਹੋ ਤਾਂ ਉਹ ਤੁਹਾਨੂੰ ਜ਼ਿਆਦਾ ਦਰਦ ਤੁਹਾਨੂੰ ਮਹਿਸੂਸ ਹੋ ਸਕਦਾ ਹੈ। ਪਰ ਜੇ ਤੁਸੀਂ ਥੋੜਾ ਕਰਕੇ ਆਪਣੇ ਆਪ ਨੂੰ ਤੁਰਨ ਫਿਰਨ ਦਾ ਅਹਿਸਾਸ ਦਿੰਦੇ ਹੋ ਤਾਂ ਕੁਝ ਸਮੇਂ ਬਾਅਦ ਤੁਸੀਂ ਜ਼ਿਆਦਾ ਲੰਬੇ ਟਾਈਮ ਲਈ ਤੁਸੀਂ ਸੈਰ ਤੇ ਜਾ ਸਕਦੇ ਹੋ। A big thing about pain is the fear of doing something wrong. ਦਰਦ ਲਈ ਇੱਕ ਹੋਰ ਚੀਜ਼ ਹੈ ਡਰ। ਡਰ ਲੱਗਣਾ ਕਿ ਤੁਸੀਂ ਕੁਝ ਗਲਤ ਕਰ ਰਹੇ ਹੋ। So in this example, because we haven't walked for a long time, we could be very fearful that we could do something wrong in this instance. ਆਪਣੇ ਤੁਰਨ ਫਿਰਨ ਵਾਲੇ ਐਗਜ਼ਾਮਪਲ 'ਚ ਜੇ ਤੁਸੀਂ ਬਹੁਤ ਟਾਈਮ ਤੋਂ ਸੈਰ ਤੇ ਨਹੀਂ ਗਏ ਹੋ ਤੇ ਇੱਕਦਮ ਤੁਸੀਂ ਸੈਰ ਤੇ ਜਾਣਾ ਚਾਹੁੰਦੇ ਹੋ ਤਾਂ ਸ਼ਾਇਦ ਤੁਹਾਨੂੰ ਡਰ ਹੋਵੇ ਕਿ ਜੇ ਮੈਂ ਹੁਣ ਜੇ ਮੈਂ ਜ਼ਿਆਦਾਤਰ ਤੁਰਾਂ ਤਾਂ ਸ਼ਾਇਦ ਮੈਂ ਆਪਣੇ ਆਪ ਨੂੰ ਕੋਈ ਨੁਕਸਾਨ ਪਹੁੰਚਾ ਸਕਦਾ ਜਾਂ ਪਹੁੰਚਾ ਸਕਦੀ ਹਾਂ। But our goal is, by doing the activity that we care about in small doses, what we will actually build is our confidence, knowing that we are not doing anything wrong. ਸਾਰੇ ਕਹਿੰਦੇ ਹਨ ਕਿ ਹੌਲੀ ਉਹ ਚੀਜ਼ ਕਰਨਾ, ਜਿਵੇਂ ਹੌਲੀ ਤੁਰਨਾ, ਇਸ ਚੀਜ਼ 'ਚ ਸਾਡੀ ਮਦਦ ਕਰ ਸਕਦਾ ਹੈ ਕਿ ਸਾਡਾ ਡਰ ਘਟਾਊਗਾ ਅਤੇ ਸਾਨੂੰ ਆਪਣੇ ਉੱਤੇ ਭਰੋਸਾ ਦਿਵਾਉਂਦਾ ਹੈ ਕਿ ਅਸੀਂ ਜੋ ਕਰ ਰਹੇ ਹਾਂ ਉਹ ਸਾਨੂੰ ਨੁਕਸਾਨ ਨਹੀਂ ਪਹੁੰਚਾਏਗਾ। ਜਿਵੇਂ ਤੁਸੀਂ ਜੇ ਸੈਰ ਤੇ ਜਾ ਰਹੇ ਹੋ ਤਾਂ ਤੁਸੀਂ ਗਲਤ ਤਰ੍ਹਾਂ ਨਹੀਂ ਤੁਰ ਸਕਦੇ ਜਾਂ ਤੁਸੀਂ ਆਪਣੇ ਲੱਤਾਂ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਾਉਂਦੇ। ਤਾਂ ਉਹ ਕਹਿੰਦੇ ਹਨ ਜੇ ਹੌਲੀ ਕਰੋਗੇ ਤਾਂ ਇਸ ਚੀਜ਼ ਦਾ ਤੁਹਾਡੇ ਉੱਤੇ ਪ੍ਰਭਾਵ ਘਟੂਗਾ ਕਿ ਮੈਨੂੰ ਡਰ ਹੈ ਮੈਂ ਕੁਝ ਗਲਤ ਕਰ ਰਹੀ ਹਾਂ ਜਾਂ ਕਰ ਰਹਾ ਹਾਂ ਅਤੇ ਤੁਹਾਡਾ ਭਰੋਸਾ ਵਧੂਗਾ। So fear is normal and should be a part of what you are feeling, but through the steps that we'll talk about, it should not limit you. ਸਾਰੇ ਕਹਿੰਦੇ ਹਨ ਕਿ ਡਰ ਲੱਗਣਾ ਨਾਰਮਲ ਹੈ ਤੇ ਡਰ ਸਭ ਨੂੰ ਲੱਗਦਾ ਹੈ, ਪਰ ਤੁਸੀਂ ਡਰ ਤੋਂ ਅੱਗੇ ਵਧਣਾ ਹੈ ਤੇ ਉਹ ਤੁਹਾਨੂੰ ਥੋੜੇ ਸੁਝਾਅ ਦੇਣਗੇ ਕਿ ਇਹ ਕਿਵੇਂ ਕਰਨਾ ਹੈ। So an important part of this journey of dealing with pain is the support that you have in your life. ਇੱਕ ਹੋਰ ਜਿਹੜੀ ਚੀਜ਼ ਹੈ ਜਿਹੜੀ ਕਿ ਤੁਹਾਡੇ ਦਰਦ ਦੇ ਉੱਤੇ ਪ੍ਰਭਾਵਿਤ ਕਰ ਸਕਦੀ ਹੈ ਉਹਨੂੰ ਕਹਿੰਦੇ ਹਾਂ ਹੋਰਾਂ ਦਾ ਸਹਿਯੋਗ ਹੋਣਾ, ਜਾਂ ਕਿ ਤੁਹਾਡੇ ਆਸ-ਪਾਸ ਜਿਹੜੇ ਲੋਕ ਹੈ ਉਹ ਤੁਹਾਨੂੰ ਕਿੰਨਾ ਸਪੋਰਟ ਕਰ ਸਕਦੇ ਹਨ। So the first thing is that you have to know that you are not alone in your journey with the pain that you are experiencing. ਸਾਰੇ ਕਹਿੰਦੇ ਹਨ ਕਿ ਤੁਹਾਡਾ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਆਪਣੇ ਦਰਦ ਦੇ ਪ੍ਰਬੰਧਨ ਵਿੱਚ ਤੁਸੀਂ ਇਕੱਲੇ ਨਹੀਂ ਹੋ। It is very important to have a clear line of communication between yourself and your healthcare team so that they know about your pain. ਸਾਰੇ ਕਹਿੰਦੇ ਹਨ ਕਿ ਜੇ ਤੁਹਾਨੂੰ ਦਰਦ ਮਹਿਸੂਸ ਹੋ ਰਿਹਾ ਹੈ ਤਾਂ ਤੁਸੀਂ ਆਪਣੇ ਹੈਲਥ ਕੇਅਰ ਟੀਮ ਜਿਹੜੇ ਕਿ ਤੁਹਾਡੇ ਡਾਕਟਰ, ਫਿਜ਼ੀਓਥੈਰੇਪਿਸਟ, ਫਾਰਮਾਸਿਸਟ, ਡਾਈਟੀਸ਼ੀਅਨ, ਨਰਸਾਂ ਹਨ, ਉਹਨਾਂ ਨੂੰ ਦੱਸੋ ਆਪਣੇ ਪੇਨ ਦੇ ਬਾਰੇ। ਤੁਹਾਡੇ ਹੈਲਥ ਕੇਅਰ ਟੀਮ 'ਚ ਹੋਰ ਵੀ ਲੋਕ ਹੋ ਸਕਦੇ ਹਨ, ਉਹਨਾਂ ਨੂੰ ਤੁਸੀਂ ਦੱਸੋ ਕਿ ਤੁਹਾਡਾ ਦਰਦ ਕਿਸ ਤਰ੍ਹਾਂ ਹੈ ਤੇ ਦੱਸੀ ਚੱਲੋ। With telling your healthcare team, that will ensure that they can make a plan that
allows you to trial various strategies with greater confidence. ਜੇ ਤੁਸੀਂ ਆਪਣੇ ਸਿਹਤ ਸੰਭਾਲ ਪ੍ਰਦਾਤਾ ਨੂੰ ਆਪਣੇ ਦਰਦ ਦੇ ਬਾਰੇ ਦੱਸੋਗੇ ਤਾਂ ਉਹ ਤੁਹਾਡੇ ਲਈ ਵੱਖ-ਵੱਖ ਇਲਾਜ ਲੱਭ ਸਕਦੇ ਹਨ ਤੇ ਤੁਹਾਨੂੰ ਆਪਣੇ ਦਰਦ ਦੇ ਪ੍ਰਬੰਧਨ ਵਿੱਚ ਕੋਸ਼ਿਸ਼ ਕਰਨ ਵਿੱਚ ਤੁਹਾਡਾ ਸਹਿਯੋਗ ਕਰ ਸਕਦੇ ਹਨ। A main key takeaway is that if you are ever feeling unsure about your current management, please ask questions. ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸਿਹਤ ਸੰਭਾਲ ਪ੍ਰਦਾਤਾ ਤੁਹਾਨੂੰ ਜੋ ਤੁਹਾਨੂੰ ਦੱਸ ਰਹੇ ਹਨ ਤੁਹਾਡੇ ਦਰਦ ਦੇ ਬਾਰੇ ਉਹਨਾਂ ਬਾਰੇ ਤੁਹਾਨੂੰ ਕੁਝ ਸਵਾਲ ਹਨ ਜਾਂ ਤੁਹਾਨੂੰ ਪੂਰੀ ਤਰ੍ਹਾਂ ਸਮਝ ਨਹੀਂ ਆਉਂਦੀ ਤਾਂ ਤੁਸੀਂ ਉਹਨਾਂ ਨੂੰ ਆਪਣੇ ਦਰਦ ਦੇ ਬਾਰੇ ਸਵਾਲ ਪੁੱਛੋ, ਆਪਣੀ ਦਵਾਈਆਂ ਦੇ ਬਾਰੇ ਸਵਾਲ ਪੁੱਛੋ, ਆਪਣੇ ਐਕਸਰਸਾਈਜ਼ ਪਲਾਨ ਦੇ ਬਾਰੇ ਵੀ ਸਵਾਲ ਪੁੱਛੋ। It is normal along this journey for people to feel a bit discouraged about how they are managing their pain. And while that is a part of it, we have to know that getting better does not normally get better in terms of a linear fashion. There are ups and downs, but when we zoom out, we should be seeing progress. ਸਾਰੇ ਕਹਿੰਦੇ ਹਨ ਕਿ ਕਦੇ-ਕਦੇ ਜਦ ਅਸੀਂ ਦਰਦ ਦਾ ਪ੍ਰਬੰਧਨ ਕਰ ਰਹੇ ਹਾਂ ਆਪਣੇ ਦਾ ਤਾਂ ਸਾਨੂੰ ਨਿਰਾਸ਼ਾ ਹੋ ਸਕਦੀ ਹੈ ਤੇ ਇਹ ਲੱਗ ਸਕਦਾ ਹੈ ਕਿ ਸਭ ਕੁਝ ਠੀਕ ਨਹੀਂ ਜਾ ਰਿਹਾ, ਕਿ ਅਸੀਂ ਇੰਨਾ ਕੁਝ ਕਰ ਰਹੇ ਹਾਂ ਤੇ ਅਸੀਂ ਇਸ ਤਰ੍ਹਾਂ ਉੱਤੇ ਨਹੀਂ ਜਾ ਰਹੇ। ਉਹ ਕਹਿੰਦੇ ਕਿ ਉੱਤੇ ਥੱਲੇ ਹੋਣਾ ਨਾਰਮਲ ਹੈ ਤੇ ਕਦੇ-ਕਦੇ ਹੁੰਦਾ ਹੈ, ਪਰ ਜੇ ਤੁਸੀਂ ਪੂਰਾ ਆਪਣੇ ਸਾਲ ਦਾ ਦੇਖੋ, ਜੇ ਸ਼ਾਇਦ ਦਿਨ ਤੋਂ ਦਿਨ ਤੁਹਾਡਾ ਉੱਤੇ ਥੱਲੇ ਤੁਹਾਨੂੰ ਲੱਗ ਰਿਹਾ ਹੈ, ਪਰ ਤੁਸੀਂ ਮਹੀਨੇ ਦਾ ਦੇਖੋ, ਆਪਣਾ ਪ੍ਰੋਗਰਾਮ ਦੇਖੋ ਜਾਂ ਆਪਣੇ ਆਪ ਨੂੰ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਆਪਣੇ ਦਰਦ ਦੇ ਪ੍ਰਬੰਧਨ ਦੇ ਵਿੱਚ ਅੱਗੇ ਵੱਧ ਰਹੇ ਹੋ। When dealing with pain, your beliefs about what has happened is extremely important. ਜਦ ਤੁਸੀਂ ਦਰਦ ਦਾ ਪ੍ਰਬੰਧਨ ਕਰ ਰਹੇ ਹੋ ਤਾਂ ਤੁਹਾਡਾ ਆਪਣਾ ਵਿਸ਼ਵਾਸ ਤੇ ਤੁਹਾਡੀ ਆਪਣੀ ਸੋਚ ਬਹੁਤ ਜ਼ਰੂਰੀ ਹੈ। So in this myth, the person has been living with persistent pain for a long time, and their interpretation is that that must mean that their body tissues are damaged. ਕਦੇ-ਕਦੇ ਸਾਨੂੰ ਲੱਗਦਾ ਹੈ ਕਿ ਜੇ ਤੁਸੀਂ ਲੰਬੇ ਸਮੇਂ ਤੱਕ ਦਰਦ ਦੇ ਨਾਲ ਜੀ ਰਹੇ ਹੋ ਤਾਂ ਉਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ ਹੈ ਤੇ ਇਸ ਬਾਰੇ ਤੁਸੀਂ ਕੁਝ ਨਹੀਂ ਕਰ ਸਕਦੇ। ਤਾਰੇ ਕਹਿੰਦੇ ਹਨ ਕਿ ਇਹ ਇੱਕ ਗਲਤਫਹਿਮੀ ਹੈ। The truth is that the persistent pain that one is feeling is a poor indicator in terms of how much tissue damage they actually have. ਤਾਰੇ ਕਹਿੰਦੇ ਹਨ ਕਿ ਸੱਚ ਤਾਂ ਇਹ ਹੈ ਕਿ ਜਿਹੜਾ ਤੁਸੀਂ ਇੰਨੇ ਸਮੇਂ ਤੋਂ ਤੁਹਾਨੂੰ ਦਰਦ ਮਹਿਸੂਸ ਹੋ ਰਿਹਾ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਜਿਹੜੇ ਜੋੜ ਨੇ ਜਾਂ ਤੁਹਾਡੇ ਜਿਹੜਾ ਮਸਲ ਹੈ ਜਾਂ ਤੁਹਾਡੀ ਫੈਸ਼ੀਆ ਹੈ ਉਹਨੂੰ ਬਹੁਤ ਨੁਕਸਾਨ ਪਹੁੰਚ ਗਿਆ ਹੈ। ਉਹਨਾਂ ਦਾ ਇੱਕ ਦੂਜੇ ਦੇ ਨਾਲ ਇਹ ਜਿਹਾ ਸੰਬੰਧ ਨਹੀਂ ਹੈ। The things that you want to really focus on are when doing the exercise, you feel safe, but you might feel a bit sore, or that it's not damaged, it's just sensitive. ਉਹ ਕਹਿੰਦੇ ਹਨ ਕਿ ਇਹ ਗੱਲ ਤੇ ਤੁਸੀਂ ਬਹੁਤ ਧਿਆਨ ਰੱਖੋ ਕਿ ਜਦ ਤੁਸੀਂ ਆਪਣੀ ਐਕਸਰਸਾਈਜ਼ ਕਰ ਰਹੇ ਹੋ ਜਾਂ ਤੁਸੀਂ ਹਿਲ ਰਹੇ ਹੋ ਕਿ ਤੁਸੀਂ ਆਪਣੇ ਆਪ ਦੇ ਵਿੱਚ ਸੁਰੱਖਿਅਤ ਮਹਿਸੂਸ ਕਰ ਰਹੇ ਹੋ ਤੇ ਕਦੇ-ਕਦੇ ਥੋੜਾ ਬਹੁਤ ਤੁਹਾਡੇ ਅੰਦਰ ਸੋਰਨੈਸ ਜਾਂ ਥੋੜੀ ਜਿਹੀ ਖਿੱਚ ਪਵੇ, ਥੋੜਾ ਜਿਹਾ ਲੱਗੇ ਕਿ ਥੋੜਾ ਜਿਹਾ ਦਰਦ ਹੋ ਰਿਹਾ ਹੈ, ਉਹ ਨਾਰਮਲ ਹੈ। ਤੇ ਉਹ ਕਹਿੰਦੇ ਹਨ ਕਿ ਇਸ ਚੀਜ਼ ਨੂੰ ਵੀ ਧਿਆਨ ਰੱਖੋ ਕਿ ਕਦੇ-ਕਦੇ ਇਹ ਨਹੀਂ ਹੈ ਕਿ ਤੁਸੀਂ ਤੁਹਾਡੇ ਜੋੜਾਂ ਨੂੰ ਨੁਕਸਾਨ ਪਹੁੰਚ ਗਿਆ ਹੈ ਤੁਰਨ ਦੇ ਨਾਲ ਜਾਂ ਐਕਸਰਸਾਈਜ਼ ਕਰਨ ਦੇ ਨਾਲ, ਕਿ ਕਦੇ-ਕਦੇ ਉਹ ਥੋੜੇ ਜਿਹੇ ਸੈਂਸਿਟਿਵ ਹਨ ਤਾਂ ਕਰਕੇ ਤੁਹਾਨੂੰ ਉਹਨਾਂ ਦਾ ਥੋੜਾ ਜਿਹਾ ਦਰਦ ਮਹਿਸੂਸ ਹੋ ਰਿਹਾ ਹੈ ਪਹਿਲਾਂ। What you want to try is giving yourself permission to do things that might feel a bit scary or a bit painful to you right now. ਉਹ ਕਹਿੰਦੇ ਹਨ ਕਿ ਇਹ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਆਪ ਨੂੰ ਉਹ ਕੰਮ ਕਰਨ ਦੀ ਇਜਾਜ਼ਤ ਦਿਓ ਜੋ ਕਿ ਤੁਹਾਡੇ ਵਿੱਚ ਡਰ ਪੈਦਾ ਕਰਦੀ ਹੈ ਜਾਂ ਤੁਹਾਨੂੰ ਦਰਦਨਾਕ ਲੱਗਦੀ ਹੈ।
So in some chronic conditions, such as osteoarthritis, for example, or spinal stenosis, there can actually be changes in our joints and cartilage. ਉਹ ਕਹਿੰਦੇ ਹਨ ਕਿ ਕਈ ਬਿਮਾਰੀਆਂ ਵਿੱਚ ਜਿਵੇਂ ਕਿ ਆਸਟੀਓਆਰਥਰਾਈਟਿਸ ਜਾਂ ਰੀੜ੍ਹ ਦੀ ਹੱਡੀ ਦੇ ਵਿੱਚ ਮੋੜ ਆਉਣਾ ਜਾਂ ਉਹਨਾਂ ਨੂੰ ਸਪਾਈਨਲ ਸਟੈਨੋਸਿਸ ਕਹਿੰਦੇ ਹਨ, ਉਹਨਾਂ ਦੇ ਵਿੱਚ ਤੁਹਾਡੇ ਜੋੜਾਂ ਅਤੇ ਤੁਹਾਡੇ ਕਾਰਟਿਲੇਜ ਜਿਹੜੀ ਕਿ ਤੁਹਾਡੀ ਜੋੜਾਂ ਦੇ ਨਾਲ ਦੀ ਉਹ ਹੁੰਦੀ ਹੈ ਪਰ ਛੋਟੀ ਛੋਟੀ ਹੱਡੀਆਂ ਹੁੰਦੀਆਂ ਨੇ ਜਿਹਨਾਂ ਨੂੰ ਕਹਿੰਦੇ ਹਨ, ਉਹਨਾਂ ਵਿੱਚ ਬਦਲਾਅ ਆ ਸਕਦਾ ਹੈ. So while there are true joint changes, so things have changed in your body, it is important that you try some physical activity. With that being said, it can hurt, but you want to try a little bit. ਉਹ ਕਹਿੰਦੇ ਹਨ ਕਿ ਇਹ ਜੋੜਾਂ ਦੇ ਬਦਲਾਵ ਦੇ ਬਾਵਜੂਦ ਤੁਹਾਨੂੰ ਹਿਲਣਾ ਚਾਹੀਦਾ ਹੈ, ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਤੁਹਾਨੂੰ ਕਿਤੇ ਨਾ ਕਿਤੇ ਤਾਂ ਸ਼ੁਰੂ ਕਰਨਾ ਹੀ ਪੈਣਾ ਹੈ ਤੇ ਤੁਸੀਂ ਹੌਲੀ ਦੇ ਕੇ ਇਹ ਸਾਰੀ ਚੀਜ਼ਾਂ ਕਰਨਾ ਸ਼ੁਰੂ ਕਰੋ. What I often hear from patients when they come to see me is that they want their pain to be gone first before starting, but pain normally goes away when we actually start somewhere. ਉਹ ਕਹਿੰਦੇ ਹਨ ਕਿ ਜਦ ਪੇਸ਼ੈਂਟਸ ਨੂੰ ਦੇਖਦੇ ਹਨ ਤਾਂ ਪਹਿਲੀ ਗੱਲ ਪੇਸ਼ੈਂਟ ਇਹ ਕਹਿੰਦੇ ਹਨ ਕਿ ਅੱਜ ਤਾਂ ਮੇਰੇ ਦਰਦ ਹੈ, ਮੇਰਾ ਦਰਦ ਪਹਿਲਾਂ ਰੁਕ ਜਾਵੇ, ਉਸ ਤੋਂ ਬਾਅਦ ਮੈਂ ਹਿੱਲਣ ਦੀ ਕੋਸ਼ਿਸ਼ ਕਰੂੰਗੀ ਜਾਂ ਕਰੂੰਗਾ, ਪਰ ਉਹ ਕਹਿੰਦੇ ਇਸ ਚੀਜ਼ ਦੀ ਉਡੀਕ ਨਾ ਕਰੋ. So if we start to do things small, let's say we'll call that loading. So if we load the joint in a small dosage to start, what that actually does is builds up our tissue and muscles and tells our body to calm down a bit. ਉਹ ਕਹਿੰਦੇ ਹਨ ਕਿ ਲੋਡ ਕਰਨਾ ਆਪਣੇ ਜੋੜਾਂ ਨੂੰ ਲੋਡ ਕਰਨਾ, ਜਿਹਦਾ ਮਤਲਬ ਹੈ ਥੋੜਾ ਥੋੜਾ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਣਾ, 5 ਮਿੰਟ ਦਾ ਪ੍ਰੈਸ਼ਰ 10 ਮਿੰਟ ਦਾ ਪਾਣਾ ਤੁਰਨ ਦੇ ਨਾਲ ਉਹਦਾ ਦੇ ਨਾਲ ਤੁਹਾਡਾ ਟਿਸ਼ੂ ਤੇ ਜਿਹੜੇ ਤੁਹਾਡਾ ਸਰੀਰ ਹੈ ਉਹ ਜ਼ਿਆਦਾ ਮਜ਼ਬੂਤ ਹੁੰਦਾ ਹੈ ਤੇ ਉਹ ਤੁਹਾਨੂੰ ਘੱਟ ਪੇਨ ਮਹਿਸੂਸ ਕਰਨ ਵਿੱਚ ਹੈਲਪ ਕਰ ਸਕਦਾ ਹੈ. So if you are to be experiencing pain, and we're saying that this is okay to experience, the question is, what is an acceptable amount of pain to experience? ਉਹ ਕਹਿੰਦੇ ਹਨ ਕਿ ਅਸੀਂ ਹੁਣ ਤੁਹਾਨੂੰ ਕਹੀ ਜਾਂਦੇ ਹਾਂ ਕਿ ਦਰਦ ਹੋਣਾ ਠੀਕ ਹੈ, ਦਰਦ ਹੋਣਾ ਠੀਕ ਹੈ, ਪਰ ਕਿੰਨਾ ਦਰਦ ਹੋਣਾ ਠੀਕ ਹੈ? So in this scenario, well, let's say 0 out of 10 is no pain and 10 out of 10 is the most pain that you have ever felt. ਉਹ ਕਹਿੰਦੇ ਹਨ ਇਸ ਐਗਜ਼ਾਮਪਲ ਵਿੱਚ ਚਲੋ ਕਹਿੰਦੇ ਹਾਂ ਕਿ 0 ਜਾਂ ਬਿਲਕੁਲ ਹੀ ਪੇਨ ਨਾ ਹੋਣਾ, 10 ਵਿੱਚੋਂ ਮਤਲਬ ਕਿ ਤੁਹਾਨੂੰ ਕੁਝ ਨਹੀਂ ਮਹਿਸੂਸ ਹੁੰਦਾ ਤੇ 10 ਵਿੱਚੋਂ 10 ਪੇਨ ਹੋਣਾ ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ ਦਰਦ ਮਹਿਸੂਸ ਹੋ ਰਿਹਾ ਹੈ. So when you're doing an activity that is meaningful to you, the maximum amount of pain that you should be feeling is a 5 out of 10. ਕਹਿੰਦੇ ਹਨ ਜਦ ਤੁਸੀਂ ਕਸਰਤ ਕਰ ਰਹੇ ਹੋ ਜਾਂ ਤੁਸੀਂ ਹਿਲਣਾ ਸ਼ੁਰੂ ਕਰ ਰਹੇ ਹੋ ਤਾਂ ਵੱਧ ਤੋਂ ਵੱਧ ਤੁਹਾਨੂੰ ਲੱਗਣਾ ਚਾਹੀਦਾ ਹੈ ਕਿ ਤੁਹਾਡਾ ਦਰਦ 5 out of 10 ਹੈ, ਉਸ ਤੋਂ ਜ਼ਿਆਦਾ ਨਹੀਂ. And what we're looking for is when 24 hours has passed since you did that meaningful exercise, your pain should still not be as high as it was during the exercise. ਇਹ ਕਹਿੰਦੇ ਹਨ ਇੱਕ ਹੋਰ ਚੀਜ਼ ਹੈ ਕਿ ਕਸਰਤ ਕਰਨ ਤੋਂ 24 ਘੰਟੇ ਬਾਅਦ ਤੋਂ ਤੁਹਾਨੂੰ ਦਰਦ ਮਹਿਸੂਸ ਹੋ ਰਿਹਾ ਹੈ, ਉਹ ਕਸਰਤ ਕਰਨ ਦੇ ਟਾਈਮ ਦੇ ਦਰਦ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ. ਜਿਵੇਂ ਤੁਹਾਨੂੰ ਕਸਰਤ ਕਰਨ ਦੇ ਦੌਰਾਨ ਕਹਿੰਦੇ ਹਨ 5 out of 10 ਪੇਨ ਹੋ ਰਿਹਾ ਹੈ ਤਾਂ 24 ਘੰਟੇ ਬਾਅਦ 6 out of 10 ਨਹੀਂ ਹੋਣਾ ਚਾਹੀਦਾ, ਤੋਂ ਘੱਟ ਹੋਣਾ ਚਾਹੀਦਾ, 5 ਤੋਂ ਘੱਟ ਹੋਣਾ ਚਾਹੀਦਾ ਹੈ. But with that being said, there's always some exceptions to the rule. So if you haven't exercised in, let's say, months, it is not fair for us to ask that your pain be gone in 24 hours. In this case, it may be a few days. ਇਹ ਕਹਿੰਦੇ ਹਨ ਕਿ ਇਹ ਰੂਲ ਹਰ ਵਾਰੀ ਅਪਲਾਈ ਨਹੀਂ ਹੁੰਦਾ. ਜੇ ਤੁਸੀਂ ਬਹੁਤ ਟਾਈਮ ਤੱਕ ਤੁਰੇ ਨਹੀਂ ਹੋ, ਜੇ ਤੁਸੀਂ ਬਹੁਤ ਟਾਈਮ ਤੋਂ ਸੈਰ ਨਹੀਂ ਕੀਤੀ ਹੈ ਤਾਂ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਦਰਦ ਮਹਿਸੂਸ ਹੋ ਸਕਦਾ ਹੈ ਤੇ ਦਰਦ ਥੱਲੇ ਜਾਣ ਨੂੰ 3 ਜਾਂ 4 ਦਿਨ ਵੀ ਲੱਗ ਸਕਦੇ ਹਨ ਪਹਿਲਾਂ ਜਦ ਅਸੀਂ ਸ਼ੁਰੂ ਕਰ ਰਹੇ ਹਾਂ.
So where we need to start as practitioners and patients is changing our attitude on what pain is. ਤਾਂ ਪਹਿਲਾਂ ਸਾਨੂੰ ਦਰਦ ਦੇ ਬਾਰੇ ਆਪਣੇ ਸੋਚ ਨੂੰ ਆਪਣੇ ਰੁਖ ਨੂੰ ਬਦਲਣਾ ਹੈ। So in my experience, what I have seen is that pain is usually overprotective. ਉਹ ਕਹਿੰਦੇ ਹਨ ਕਿ ਦਰਦ ਆਮ ਤੌਰ ਤੇ ਓਵਰ ਪ੍ਰੋਟੈਕਟਿਵ ਹੁੰਦਾ ਹੈ, ਜਿਹਦਾ ਮਤਲਬ ਕਿ ਦਰਦ ਸਾਨੂੰ ਜਦ ਮਹਿਸੂਸ ਹੁੰਦਾ ਹੈ ਉਹ ਜ਼ਰੂਰਤ ਤੋਂ ਜ਼ਿਆਦਾ ਲੱਗਦਾ ਹੈ ਕਿ ਦਰਦ ਮਹਿਸੂਸ ਹੋ ਰਿਹਾ ਹੈ, ਜਦ ਕਿ ਐਕਚੁਅਲੀ ਜੋ ਪ੍ਰੋਬਲਮ ਹੈ ਉਹ ਘੱਟ ਹੈ। ਸਾਡੀ ਬੋਡੀ ਨੂੰ ਲੱਗਦਾ ਸੀ ਬਹੁਤ ਜ਼ਿਆਦਾ ਦਰਦ ਹੈ, ਉਹ ਜ਼ਿਆਦਾ ਉੱਤੇ ਹੋ ਜਾਂਦਾ ਹੈ। And this is not a bad thing if it is overprotective, because your body wants you to be safe. However, the pain that you're experiencing is not, again, that one-to-one relation to the amount of tissue damage there is. ਉਹ ਕਹਿੰਦੇ ਹਨ ਕਿ ਸਾਡੇ ਸਰੀਰ ਦਾ ਸਾਨੂੰ ਦੱਸਣਾ ਕਿ ਉਹ ਬਹੁਤ ਜ਼ਿਆਦਾ ਦਰਦ ਵਿੱਚ ਹੈ ਇੱਕ ਬੁਰੀ ਚੀਜ਼ ਨਹੀਂ ਹੈ, ਪਰ ਆਪਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਾਡਾ ਦਰਦ ਸਾਡੇ ਜੋੜਾਂ ਦੇ ਜਿਹਨਾਂ ਨੂੰ ਨੁਕਸਾਨ ਹੋਇਆ ਹੈ ਜਾਂ ਜਿੰਨਾ ਸਾਨੂੰ ਸੱਟ ਲੱਗੀ ਹੈ ਉਹਦੇ ਨਾਲ ਉਹਦਾ ਬਹੁਤ ਚੰਗਾ ਸੰਬੰਧ ਨਹੀਂ ਹੈ। ਕਦੇ ਕਦੇ ਜੋੜਾਂ ਦਾ ਨੁਕਸਾਨ ਘੱਟ ਹੈ ਪਰ ਸਾਨੂੰ ਦਰਦ ਜ਼ਿਆਦਾ ਮਹਿਸੂਸ ਹੁੰਦਾ ਹੈ। ਉਹ ਕਹਿੰਦੇ ਹਨ ਇਹ ਗੱਲ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ। So a good example would be when fire trucks come to a scene, and you'll see lots of lights, and you'll hear lots of sounds at first. ਉਹ ਕਹਿੰਦੇ ਹਨ ਇੱਕ ਐਗਜ਼ਾਮਪਲ ਹੈ ਜਿਵੇਂ ਕਿ ਅਜਿਹਾ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਿ ਤੁਹਾਡੇ ਕੋਲ ਫਾਇਰ ਟਰੱਕ ਆਏ ਹੋਏ ਨੇ, ਲਾਈਟਾਂ ਸਾਰੀ ਜਗ੍ਹਾ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਅਲਾਰਮ ਵੱਜ ਰਹੇ ਨੇ ਬਹੁਤ ਜ਼ਿਆਦਾ ਜ਼ੋਰ ਦੀ। So in this case, we think there's a big problem, but if we're looking at it, the fire may have already been dealt with, but the fire crew sticks around for longer than the actual fire. ਤਾਂ ਕਹਿੰਦੇ ਹਨ ਜੇ ਆਪਾਂ ਇਹ ਸੋਚੀਏ ਕਿ ਫਾਇਰ ਟਰੱਕ ਆ ਗਏ ਨੇ, ਉਹਨਾਂ ਦੀ ਲਾਈਟਾਂ ਚੱਲ ਰਹੀਆਂ ਨੇ, ਸਭ ਕੁਝ ਚੱਲ ਰਿਹਾ, ਤਾਂ ਸਾਨੂੰ ਲੱਗਦਾ ਹੈ ਬਹੁਤ ਬੜੀ ਅੱਗ ਲੱਗੀ ਹੋਣੀ ਹੈ, ਪਰ ਕਦੇ ਕਦੇ ਉਹ ਅੱਗ ਬੁਝੀ ਹੋਈ ਹੁੰਦੀ ਹੈ ਤੇ ਜਿਹੜੇ ਫਾਇਰ ਟਰੱਕ ਨੇ ਉਹ ਸਿਰਫ ਰੁਕੇ ਹੋਏ ਨੇ ਅੱਗ ਦੇ ਬੁਝਣ ਤੋਂ ਬਾਅਦ ਵੀ। ਪੇਨ ਇਸੇ ਤਰ੍ਹਾਂ ਹੁੰਦਾ ਹੈ। So that is the reason why we need to start small, because our bodies will think of it as a bigger deal than what it actually is. ਇਸ ਲਈ ਸਾਨੂੰ ਹੌਲੀ ਹੌਲੀ ਸ਼ੁਰੂ ਕਰਨਾ ਚਾਹੀਦਾ ਹੈ, ਹੌਲੀ ਹੌਲੀ ਆਪਣੇ ਆਪ ਨੂੰ ਹਿਲਾਣਾ ਜਾਂ ਤੁਰਨਾ ਚਾਹੀਦਾ ਹੈ ਕਿ ਜੇ ਆਪਾਂ ਇਸ ਤਰ੍ਹਾਂ ਨਹੀਂ ਕਰਾਂਗੇ ਤਾਂ ਸਾਡੇ ਸਰੀਰ ਨੂੰ ਇਹ ਲੱਗੇਗਾ ਕਿ ਬਹੁਤ ਬੜੀ ਅੱਗ ਹੈ ਤੇ ਉਹ ਫਾਇਰ ਟਰੱਕਸ ਨੂੰ ਬੁਲਾ ਲੇਗਾ। So in this case, my hope for you is that you let go of your past in terms of how you've dealt with pain previously, and are opening at least the possibility of a chance to start fresh. ਉਹ ਕਹਿੰਦੇ ਹਨ, ਉਹ ਉਮੀਦ ਕਰਦੇ ਹਨ ਕਿ ਇਹ ਗੱਲ ਸੁਣ ਕੇ ਤੁਸੀਂ ਆਪਣੇ ਅਤੀਤ ਤੇ ਜਿਹੜੇ ਤੁਹਾਨੂੰ ਲੱਗਦਾ ਹੈ ਦਰਦ ਹੈ ਉਹਨੂੰ ਥੋੜਾ ਜਿਹਾ ਭੁਲਾ ਕੇ ਇੱਕ ਨਵੀਂ ਸ਼ੁਰੂਆਤ ਕਰੋਗੇ ਆਪਣੇ ਰੁਖ ਦੇ ਜਿਹੜਾ ਹੈ ਦਰਦ ਨੂੰ ਲੈ ਕੇ ਤੇ ਆਪਣੀ ਸੋਚ ਦੇ ਨਾਲ। And so when doing this, it is really important to celebrate the small victories that come with changing your perception of pain. ਤੇ ਛੋਟੀ ਛੋਟੀ ਚੀਜ਼ਾਂ ਕਰਨ ਨਾਲ ਰੋਜ਼ ਤੁਸੀਂ ਆਪਣੇ ਆਪ ਨੂੰ ਸ਼ਾਬਾਸ਼ੀ ਦਿਓ ਕਿ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਤੇ ਆਪਣੇ ਆਪ ਨੂੰ ਦੱਸੋ ਕਿ ਤੁਸੀਂ ਅੱਜ ਚੰਗਾ ਕੀਤਾ ਤੇ ਜਸ਼ਨ ਮਨਾਓ। Okay, so if we're going to do a couple of exercises that you can do at home, so there's a couple things. So either we'll break it down into a few scenarios. So exercising, let's say without equipment, we'll look at exercising with a walker or a cane, and an exercise while sitting. So I guess maybe at this time, it might be good to know where everyone is at. What I would say is if we're looking at, let's say, an exercising without equipment, I'll try and change my screen. Give me 1 second. ਉਹ ਤੁਹਾਨੂੰ ਥੋੜੀ ਜਿਹੀ ਕਸਰਤਾਂ ਦਿਖਾਣਾ ਚਾਹੁੰਦੇ ਹਨ ਬਿਨਾਂ ਕਿਸੇ ਚੀਜ਼ ਦੀ ਵਰਤੋਂ ਕਰੇ ਅਤੇ ਉਹ ਆਪਣੀ ਸਕਰੀਨ ਥੋੜੀ ਜਿਹੀ ਐਡਜਸਟ ਕਰ ਰਹੇ ਹਨ ਤਾਂ ਕਿ ਤੁਹਾਨੂੰ ਦਿਖਾ ਸਕਣ ਕੁਝ ਐਗਜ਼ਾਮਪਲ।
Okay, so if we're going to do some some exercising without equipment, what I would start with is, if we haven't done things in a long time, I would just do some blips. That's probably the first thing I would say. But the most important thing is, if there is a sturdy surface in your home, so I would say like a table, I would try and hold on to that, and then just do some leg lifts to start. A very basic exercise, but at least you can see what that feels like before we move further. ਉਹ ਕਹਿੰਦੇ ਹਨ ਜੇ ਤੁਸੀਂ ਬਹੁਤ ਟਾਈਮ ਤੋਂ ਐਕਸਰਸਾਈਜ਼ ਨਹੀਂ ਕੀਤੀ ਹੈ, ਕਸਰਤ ਨਹੀਂ ਕੀਤੀ ਹੈ, ਤਾਂ ਆਪਣੇ ਹੱਥ ਕਿਸੇ ਇਹੋ ਜਿਹੀ ਜਗ੍ਹਾ ਤੇ ਰੱਖੋ ਜਿਹੜੀ ਚੀਜ਼ ਹਿਲ ਨਾ ਸਕੇ, ਭਾਰੀ ਜਿਹਾ ਟੇਬਲ ਜਾਂ ਕੰਧ ਜਾਂ ਜੋ ਉਹਨੂੰ ਘੁੱਟ ਕੇ ਫੜੋ ਤੇ ਆਪਣੀ ਲੱਤਾਂ ਨੂੰ ਉੱਤੇ ਥੱਲੇ ਚੱਕੋ ਜਿਵੇਂ ਉਹਨਾਂ ਨੇ ਦਿਖਾਇਆ। ਪਹਿਲਾਂ ਹੌਲੀ ਹੌਲੀ ਆਪਣੀ ਲੱਤਾਂ ਨੂੰ ਚੱਕ ਕੇ ਦੇਖੋ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ। So if we have a walker or a cane, I think it actually would tie really well with the exercise that I would like to show everyone while they're sitting as well. So the way I'm currently set up is I am sitting here. You can see my chair. So the first rule is that you want to have your chair. I'll try and change my view up a little bit. You want your chair against a wall. The reason why is we're going to try and stand up together. And if we're going to do this, we want to make sure that we are being as safe as possible. Therefore, we don't want the chair here because the chair could go flying against the wall. So we want to ensure that the chair is already against the wall. ਉਹ ਕਹਿੰਦੇ ਹਨ ਇਹ ਦੂਜੀ ਐਕਸਰਸਾਈਜ਼ ਲਈ ਜਿਹੜੀ ਕਿ ਬੈਠ ਕੇ ਕਰ ਸਕਦੇ ਹੋ, ਜਾਂ ਉਹ ਕਹਿੰਦੇ ਹਨ ਤੁਸੀਂ ਇੱਕ ਵਾਕਰ ਜਾਂ ਇੱਕ ਸੋਟੀ ਨਾਲ ਵੀ ਕਰ ਸਕਦੇ ਹੋ, ਪਰ ਉਹ ਤੁਹਾਨੂੰ ਬੈਠ ਕੇ ਦਿਖਾ ਰਹੇ ਨੇ। ਪਹਿਲਾਂ ਤੁਹਾਡੀ ਕੁਰਸੀ 'ਚ ਤੁਸੀਂ ਜਦ ਬੈਠਣਾ ਹੈ, ਤੁਹਾਡੀ ਕੁਰਸੀ ਦੇ ਪਿੱਛੇ ਇੱਕ ਕੰਧ ਹੋਣੀ ਚਾਹੀਦੀ ਹੈ ਜਿਹੜੀ ਕਿ ਹਿੱਲੇ ਨਾ, ਕਿਉਂਕਿ ਤੁਸੀਂ ਹੌਲੀ ਹੌਲੀ ਉੱਠਣਾ ਹੈ ਤੇ ਜੇ ਤੁਹਾਡੀ ਕੁਰਸੀ ਕੰਧ ਦੇ ਕੋਲ ਨਾ ਹੋਵੇ ਤਾਂ ਤੁਹਾਡੀ ਕੁਰਸੀ ਪਿੱਛੇ ਜਾ ਸਕਦੀ ਹੈ। ਤਾਂ ਉਹ ਕਹਿੰਦੇ ਨੇ ਕਿ ਕੁਰਸੀ ਨੂੰ ਪਿੱਛੇ ਕੰਧ ਨਾਲ ਉਹਦਾ ਢਾਸ ਨਾ ਲਾਓ। So in this exercise, what we want to do, if you can see, here's my cushion. I want to come to the edge of the chair. ਉਹ ਕਹਿੰਦੇ ਹਨ ਕਿ ਆਪਣੀ ਕੁਰਸੀ ਦੇ ਅੱਗੇਲੇ ਵਾਲੇ ਹਿੱਸੇ ਤੇ ਆ ਜਾਓ, ਜਿਵੇਂ ਕਿ ਉਹ ਪਿੱਛੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਪਿੱਛੇ ਥੋੜੀ ਜਿਹੀ ਜਗ੍ਹਾ ਹੈ, ਉਹ ਪਿੱਛੋਂ ਥੋੜਾ ਕੁਰਸੀ ਦੇ ਬਿਲਕੁਲ ਕੋਨੇ ਤੇ ਆ ਗਏ ਨੇ। So if you have a walker or a cane, it should be in front of you right now. ਉਹ ਕਹਿੰਦੇ ਕਿ ਜੇ ਤੁਸੀਂ ਇਸ ਐਕਸਰਸਾਈਜ਼ ਲਈ ਜਾਂ ਇਸ ਕਸਰਤ ਲਈ ਇੱਕ ਵਾਕਰ ਜਾਂ ਸੋਟੀ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ, ਤਾਂ ਜਾਂ ਤੁਸੀਂ ਅੱਗੇ ਆ ਗਏ ਹੋ ਤਾਂ ਤੁਹਾਡਾ ਵਾਕਰ ਤੁਹਾਡੇ ਸਾਹਮਣੇ ਹੋਣਾ ਚਾਹੀਦਾ ਹੈ, ਤੁਹਾਡੀ ਸੋਟੀ ਤੁਹਾਡੇ ਸਾਹਮਣੇ ਹੋਣੀ ਚਾਹੀਦੀ ਹੈ। Now, if you have the walker or a cane, so let's say a walker, for example, you want to be putting your weight onto the walker opposite the leg that is in pain. ਜੇ ਤੁਹਾਡੇ ਕੋਲ ਇੱਕ ਸੋਟੀ ਹੈ ਤਾਂ ਉਹ ਸੋਟੀ ਤੁਸੀਂ ਉਸ ਹੱਥ 'ਚ ਫੜਨੀ ਹੈ ਜਿਹੜੀ ਕਿ ਤੁਹਾਡੇ ਜਿਹੜੀ ਲੱਤ 'ਚ ਦਰਦ ਹੈ ਉਸ ਦੇ ਆਪੋਜ਼ਿਟ ਸਾਈਡ ਤੇ ਫੜਨੀ ਹੈ। ਜੇ ਸੱਜੇ ਲੱਤ 'ਚ ਦਰਦ ਹੈ ਤਾਂ ਸੋਟੀ ਖੱਬੇ ਹੱਥ 'ਚ ਫੜਨੀ ਹੈ, ਜੇ ਖੱਬੀ ਲੱਤ 'ਚ ਦਰਦ ਹੈ ਤਾਂ ਸੋਟੀ ਸੱਜੇ ਹੱਥ 'ਚ ਫੜਨੀ ਹੈ। If it isn't the case that only one leg is in pain, but you have pain in both legs and elsewhere, then I would say to put the cane in your hand that feels strongest. ਜੇ ਤੁਹਾਡਾ ਦਰਦ ਦੋਨੋਂ ਲੱਤਾਂ ਵਿੱਚ ਹੈ ਜਾਂ ਦੋਨੋਂ ਲੱਤਾਂ ਵਿੱਚ ਹੈ ਤੇ ਟੂਹੀ ਵਿੱਚ ਵੀ ਹੈ ਜਾਂ ਬਾਕੀ ਸਾਰੀ ਜਗ੍ਹਾ ਵੀ ਹੈ, ਤਾਂ ਸੋਟੀ ਉਸ ਹੱਥ 'ਚ ਫੜੋ ਜਿਹੜਾ ਹੱਥ ਤੁਹਾਡਾ ਜ਼ਿਆਦਾ ਤਾਕਤਵਰ ਹੈ। And then the opposite hand, you want to put pressure on the chair, lean forward, and then stand up. ਤੇ ਸੋ ਇੱਕ ਹੱਥ ਤੁਸੀਂ ਸੋਟੀ ਫੜੀ ਹੈ ਜਾਂ ਤੁਹਾਡਾ ਤਾਕਤਵਰ ਹੱਥ ਹੈ ਤੇ ਦੂਜਾ ਹੱਥ ਤੁਹਾਡੇ ਕੁਰਸੀ ਤੇ ਹੋਣਾ ਚਾਹੀਦਾ ਜਿਵੇਂ ਉਹਨਾਂ ਨੇ ਦਿਖਾਇਆ, ਕੁਰਸੀ ਦੇ ਦੂਜੇ ਪਾਸੇ, ਤੇ ਹੌਲੀ ਦੇ ਕੇ ਉੱਠਣਾ ਹੈ। Now, if you do not have a walker or a cane, what would be a good exercise? So now if you have never done this before, I would say put both hands on the side of the chair, lean forward, and then push off. ਜੇ ਤੁਹਾਡੇ ਕੋਲ ਵਾਕਰ ਜਾਂ ਸੋਟੀ ਨਹੀਂ ਹੈ ਤਾਂ ਆਪਣੇ ਦੋਨੋਂ ਹੱਥ ਕੁਰਸੀ ਦੇ ਕੋਨਿਆਂ ਤੇ ਰੱਖੋ ਤੇ ਆਪਣੇ ਆਪ ਨੂੰ ਧੱਕਾ ਮਾਰ ਕੇ ਉਠਾਓ। The ultimate goal down the line would be to say you cross your arms, lean forward, and then stand up. ਉਹ ਕਹਿੰਦੇ ਹਨ ਕਿ ਤੁਸੀਂ ਪਹਿਲਾਂ
ਇਸ ਤਰ੍ਹਾਂ ਸਹਿਯੋਗ ਨਾਲ ਸਪੋਰਟ ਨਾਲ ਉੱਠਣਾ ਹੈ ਤੇ ਹੌਲੀ ਹੌਲੀ ਕਰਕੇ ਉਹ ਚਾਹੁੰਦੇ ਹਨ ਕਿ ਇਹ ਐਕਸਰਸਾਈਜ਼ ਤੁਸੀਂ ਆਪਣੇ ਹੱਥਾਂ ਨਾਲ ਕਰ ਸਕੋ, ਇਸ ਤਰ੍ਹਾਂ ਹੱਥਾਂ ਨੂੰ ਇਸ ਤਰ੍ਹਾਂ ਰੱਖ ਕੇ ਆਪਣੀ ਛਾਤੀ ਦੇ ਉੱਤੇ ਆਪੇ ਖੜੇ ਹੋ ਸਕੋ ਬਿਨਾਂ ਕੁਰਸੀ ਨੂੰ ਯੂਜ਼ ਕੀਤੇ। So the ultimate goal, I would say, is if you want to build up slowly, if you haven't done it in a long time, I would say anywhere between 5 and 10 repetitions would be the maximum you want to do. ਉਹ ਕਹਿੰਦੇ ਨੇ ਜੇ ਤੁਸੀਂ ਹੁਣੇ ਸ਼ੁਰੂ ਕਰ ਰਹੇ ਹੋ ਜਾਂ ਬਹੁਤ ਟਾਈਮ ਤੱਕ ਤੁਸੀਂ ਕੀਤਾ ਨਹੀਂ ਹੈ ਤਾਂ ਸ਼ੁਰੂ ਵਿੱਚ ਸਿਰਫ 5 ਤੋਂ 10 ਵਾਰੀ ਇਹ ਕਸਰਤ ਟਰਾਈ ਕਰੋ। ਹੌਲੀ ਹੌਲੀ ਜਿਹੜੀ ਚੀਜ਼ ਨੂੰ ਫੜ ਕੇ ਕਰਨਾ ਚਾਹੁੰਦੇ ਹੋ ਉਸ ਚੀਜ਼ ਨਾਲ ਟਰਾਈ ਕਰੋ। ਜਿਵੇਂ ਕੁਰਸੀ ਨੂੰ ਫੜ ਕੇ ਕਰ ਰਹੇ ਹੋ ਤਾਂ ਕੁਰਸੀ ਨੂੰ ਫੜ ਕੇ ਹੌਲੀ ਹੌਲੀ ਕਰੋ ਤੇ ਤੁਸੀਂ ਆਪਣੇ ਆਪ ਨੂੰ ਹੱਥਾਂ ਨੂੰ ਇਸ ਤਰ੍ਹਾਂ ਰੱਖਣ ਲਈ ਤਿਆਰ ਕਰ ਸਕਦੇ ਹੋ। ਇਹ ਇੱਕੋ ਵਾਰੀ 'ਚ ਨਹੀਂ ਕੁਰਸੀ ਨੂੰ ਫੜਨਾ ਤੇ ਫਿਰ ਇਸ ਤਰ੍ਹਾਂ ਪਹੁੰਚਣਾ ਹੈ। ਸਮੇਂ ਦੇ ਨਾਲ ਤੁਸੀਂ ਤਾਕਤ ਲਿਆ ਸਕਦੇ ਹੋ ਆਪਣੇ ਬੋਡੀ ਦੇ ਅੰਦਰ। So as a physiotherapist, my role and our role overall is to get a better sense of what is it that you're currently dealing with and to give you either some treatment or some exercises to help you minimize the amount of pain that you're in. ਸੋ ਕਹਿੰਦੇ ਹਨ ਕਿ ਫਿਜ਼ੀਓਥੈਰੇਪਿਸਟ ਦਾ ਰੋਲ ਕੀ ਹੈ। ਤਾਰਿਕ ਕਹਿੰਦੇ ਹਨ ਕਿ ਫਿਜ਼ੀਓਥੈਰੇਪਿਸਟ ਦਾ ਰੋਲ ਇਹ ਹੈ ਕਿ ਇੱਕ ਤੁਹਾਨੂੰ ਤੁਹਾਡੀ ਕਸਰਤ ਵਿੱਚ ਹੈਲਪ ਕਰਨਾ, ਜਿਹੜੀ ਕਸਰਤਾਂ ਤੁਹਾਡੇ ਲਈ ਠੀਕ ਹਨ, ਜਿਹੜੀਆਂ ਕਸਰਤਾਂ ਤੁਹਾਡੇ ਹੋਰ ਜਿਹੜੇ ਤੁਹਾਡੇ ਹੋਰ ਬਿਮਾਰੀਆਂ ਨੇ ਜਾਂ ਤੁਹਾਡੇ ਜੋੜਾਂ ਦਾ ਦਰਦ ਹੈ ਉਹਨਾਂ ਲਈ ਸੁਰੱਖਿਅਤ ਹਨ, ਉਹ ਦੇਖਣਾ ਹੈ। ਤੇ ਦੂਜਾ ਹੈ ਟ੍ਰੀਟਮੈਂਟ ਕਰਨਾ। ਇਹਨਾਂ ਦੇ ਕੋਲ ਕਾਫੀ ਟ੍ਰੀਟਮੈਂਟਸ ਹੁੰਦੀਆਂ ਨੇ, ਉਹ ਵੀ ਕਰ ਸਕਦੇ ਹਨ। And in some cases, if you are dealing with a lot of pain, then it is important that we refer out to other healthcare professionals to ensure that you are being seen by the appropriate people. ਉਹ ਕਹਿੰਦੇ ਹਨ ਕਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਹਨ ਤੇ ਉਹਨਾਂ ਦਾ ਦਰਦ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਹਨਾਂ ਕੇਸਿਸ ਦੇ ਵਿੱਚ ਇਹ ਦੂਜੇ ਸਿਹਤ ਪ੍ਰਦਾਤਾ ਨਾਲ ਰਿਫਰਲ ਕਰਦੇ ਹਨ ਤਾਂ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਜਿਹਨੂੰ ਕਹਿੰਦੇ ਅਪਰੋਪਰੀਏਟ ਉਚਿਤ ਸਿਹਤ ਪ੍ਰਦਾਤਾ ਨੇ ਉਹ ਦੇਖ ਸਕਣ। ਅਤੇ ਇਹ ਸਾਡੇ ਥੋੜੇ ਜਿਹੇ ਸਰੋਤ ਹਨ ਤੁਹਾਡੇ ਲਈ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ। ਤੁਸੀਂ ਸਾਡੀ ਆਈਕਨ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ। ਜੇ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਤੇ ਤੁਹਾਨੂੰ ਦਿਖਣਗੇ ਇੱਕ ਹੈਗਾ ਗਠੀਏ ਦਾ ਪ੍ਰਬੰਧ, ਸੋ ਆਰਥਰਾਈਟਿਸ। ਜੇ ਤੁਹਾਡੇ ਲਈ ਹੈ, ਤੁਹਾਡੇ ਕੋਲ ਹੈ ਤਾਂ ਇਹ ਇੱਕ ਰਿਸੋਰਸ ਹੈ, ਇੱਕ ਸਰੋਤ ਹੈ ਜਿਹੜਾ ਕਿ ਤੁਸੀਂ ਹੋਰ ਪੜ੍ਹ ਸਕਦੇ ਹੋ। ਇਹ ਕੁਝ ਹੋਰ ਰਿਸੋਰਸ ਨੇ। ਇੱਕ ਹੈਗੇ ਪੇਨ BC। ਸੋ ਹਰਦੀਪ ਗਿੱਲ ਸਾਨੂੰ ਪੇਨ BC ਦੇ ਬਾਰੇ ਥੋੜੀ ਦੇਰ ਚ ਦੱਸਣਗੇ। ਹੋਰ ਸਰੋਤ ਹਨ ਹੈਲਥ ਲਿੰਕ BC, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਕ੍ਰੋਨਿਕ ਪੇਨ ਜਾਂ ਲੰਮੇ ਸਮੇਂ ਦੇ ਦਰਦ ਬਾਰੇ ਜਾਣਕਾਰੀ ਲੈ ਸਕਦੇ ਹੋ। ਅਤੇ ਇੱਕ ਹੈ ਸੈਲਫ ਮੈਨੇਜਮੈਂਟ BC, ਜਿਹੜੇ ਕਿ ਤੁਹਾਨੂੰ ਆਪਣਾ ਦਰਦ ਖੁਦ ਸੰਭਾਲਣ ਚ ਤੁਹਾਡੀ ਮਦਦ ਕਰ ਸਕਦੇ ਹਨ। ਅਖੀਰਲੇ ਟਾਈਮ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਆਈਕਨ ਦਾ ਸਾਊਥ ਏਸ਼ੀਅਨ ਫੋਰਮ ਆ ਰਿਹਾ ਹੈ ਇਸ ਵੀਕਐਂਡ ਦੇ ਉੱਤੇ 26 ਅਤੇ 27 ਮਾਰਚ ਨੂੰ। ਜੇ ਤੁਸੀਂ ਹੁਣ ਤੱਕ ਰਜਿਸਟਰ ਨਹੀਂ ਕੀਤਾ ਹੈ ਤਾਂ ਪਲੀਜ਼ ਰਜਿਸਟਰ ਕਰੋ। ਇਹ ਫੋਰਮ ਸਟ੍ਰੋਕ ਦੇ ਉੱਤੇ ਹੈ ਤੇ 2 ਦਿਨ ਦਾ ਫੋਰਮ ਹੈ। ਕਾਫੀ ਸਾਰੇ ਸਪੀਕਰ ਆਉਣਗੇ ਤੇ ਉਹਨਾਂ ਬਾਰੇ ਉਹ ਗੱਲ ਕਰ ਸਕਦੇ ਹਨ। ਹੁਣ ਅਸੀਂ ਪੇਨ BC ਨੂੰ ਸਪੀਕਰ ਦਾ ਹੋ ਦੇਵਾਂਗੇ ਤੇ ਅਸੀਂ ਸਵਾਲਾਂ ਦੇ ਜਵਾਬ ਵੀ ਬਾਅਦ ਚ ਦੇਵਾਂਗੇ। Thank you. Sorry, Johnny, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਦੀਪ ਹੈ ਤੇ ਮੈਂ ਮਾਸਟਰਸ ਆਫ ਸੋਸ਼ਲ ਵਰਕ ਸਟੂਡੈਂਟ ਹਾਂ UBC ਤੇ ਮੈਂ ਪ੍ਰੈਕਟਿਕਮ ਕਰਦੀ ਹਾਂ ਪੇਨ BC ਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਥੋੜਾ ਜਿਹਾ ਪੇਨ BC ਦੇ ਵਸੀਲੇ ਤੇ ਪ੍ਰੋਗਰਾਮਸ ਲਈ। Next slide, please. So pain BC ਜਿਨ੍ਹਾਂ ਨੂੰ ਦਰਦ ਹੁੰਦਾ ਜਾਂ ਜਿਨ੍ਹਾਂ ਨੂੰ ਫੈਮਿਲੀ ਨੂੰ ਟੇਕ ਕੇਅਰ ਕਰਦਾ ਉਹਨਾਂ ਲਈ ਸਪੋਰਟ ਦਿੰਦੇ ਆ ਪ੍ਰੋਗਰਾਮ ਲਈ ਤੇ ਸਿੱਖਿਆ ਤੇ ਜਾਣਕਾਰੀ ਦੇ ਨਾਲ।
ਸੋ ਅਸੀਂ ਕੀ ਕਰਦੇ ਹਾਂ ਅਸੀਂ prevention ਜਾਂ ਰੋਕਣ ਵੀ ਕਰਦੇ ਹਾਂ ਅਸੀਂ empower ਯੋਗ ਕਰਨਾ ਸਿੱਖਿਆ ਜਾਂ educate ਵੀ ਕਰਦੇ ਹਾਂ ਸੁਧਾਰਨਾ ਜਾਂ improve system ਨੂੰ improve ਵੀ ਕਰਦੇ ਹਾਂ ਜਿਹੜੇ negative ਸੋਚ ਹੈਗੀ ਆ ਦਰਦ ਲਈ ਉਹਨਾਂ ਨੂੰ ਵੀ ਹਟਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਸਿੱਖਿਆ ਦੇ ਨਾਲ ਡਾਕਟਰਾਂ ਪੇਨ ਕਲੀਨਿਕਸ ਨੂੰ ਸਿੱਖਿਆ ਦੇ ਕੇ ਤੇ ਅਸੀਂ research ਵੀ ਕਰਦੇ ਹਾਂ ਸੋ ਅਸੀਂ always ਸਾਰੇ services improve ਕਰਨ ਲਈ ਅਸੀਂ always research ਤੇ program ਲਈ ਵਧੀਆ ਕਰਨ ਲਈ ਕਰਦੇ ਹਾਂ ਸੋ PNBC ਦੇ ਵਿੱਚ there's 6 different program ਹੈਗੇ ਆ ਸਾਰੇ program free ਲਈ ਆ ਜੇ ਤੁਹਾਨੂੰ ਦਰਦ ਹੁੰਦਾ ਜਾਂ ਤੁਸੀਂ family member ਨੂੰ take care ਕਰਦੇ ਆ and ਤੁਸੀਂ BC ਵਿੱਚ ਰਹਿੰਦੇ ਆ 6 different program ਤੁਸੀਂ use ਕਰ ਸਕਦੇ ਆ ਜੇ ਤੁਸੀਂ online PNBC website ਤੇ ਜਾ ਕੇ ਤੁਸੀਂ ਲੱਭ ਸਕਦੇ ਆ ਸੋ ਪਹਿਲਾ program ਹੈਗਾ pain support line ਤੁਸੀਂ ਫੋਨ ਕਰਕੇ ਤੁਸੀਂ social worker ਨਾਲ ਗੱਲ ਕਰ ਸਕਦੇ ਆ ਜੇ ਤੁਹਾਡੇ ਕੋਲੇ ਸਵਾਲ ਹੈਗੇ ਆ ਦਰਦ ਲਈ ਜੇ ਤੁਹਾਨੂੰ ਦਰਦ ਹੁੰਦਾ ਜਾਂ ਤੁਹਾਡੇ ਫੈਮਿਲੀ ਮੈਂਬਰ ਨੂੰ ਦਰਦ ਹੁੰਦਾ ਤੁਸੀਂ ਫੋਨ ਕਰਕੇ social work ਨਾਲ ਗੱਲ ਕਰ ਸਕਦੇ ਆ ਜੇ ਤੁਹਾਨੂੰ ਹੈਲਪ ਚਾਹੀਦੀ ਆ ਡਾਕਟਰ ਲੱਭਣ ਲਈ ਜਾਂ ਪੇਨ ਕਲੀਨਿਕਸ ਨੂੰ ਲੱਭਣ ਤੁਸੀਂ ਫੋਨ ਕਰਕੇ ਜਾਂ ਹੋਰ ਵੀ ਕਮਿਊਨਿਟੀ ਰਿਸੋਰਸਸ ਲਈ ਲੱਭਣ ਤੁਹਾਨੂੰ ਹੈਲਪ ਚਾਹੀਦਾ ਆ ਤੁਸੀਂ ਫੋਨ ਕਰਕੇ ਸਪੋਰਟ ਲਾਈਨ ਤੁਸੀਂ social worker ਨਾਲ ਗੱਲ ਕਰ ਸਕਦੇ ਆ ਹੁਣ next program ਹੈਗਾ gentle movement at home ਤੁਸੀਂ online PNBC ਤੇ website ਜਾ ਕੇ ਤੁਸੀਂ video exercises ਲੱਭ ਸਕਦੇ ਆ physiotherapist ਨੇ ਆਪ video ਬਣਾ ਕੇ PNBC ਨੂੰ ਦਿੱਤੇ ਆ ਤੁਸੀਂ ਆ exercises use ਕਰਕੇ ਥੋੜਾ ਜਿਹਾ ਦਰਦ ਲਈ ਘਟਾਉਣ ਲਈ ਤੁਸੀਂ ਆ exercises use ਕਰ ਸਕਦੇ ਆ ਤੀਜੀ program ਹੈਗਾ the pain support and wellness group ਆ group ਹੈਗਾ ਜੇ ਤੁਹਾਨੂੰ ਦਰਦ ਹੁੰਦਾ ਤੁਸੀਂ ਆ group ਸ਼ਾਮਲ ਹੋ ਕੇ ਤੁਸੀਂ ਆਪਸ ਵਿੱਚ ਤੁਸੀਂ share ਕਰ ਸਕਦੇ ਆ ਤੁਹਾਨੂੰ ਦਰਦ ਕਿਵੇਂ ਹੁੰਦਾ ਤੁਹਾਨੂੰ ਦਰਦ ਲਈ ਘਟਾਉਣ ਲਈ ਕੀ ਚੰਗਾ ਹੁੰਦਾ ਤੇ ਥੋੜਾ ਜਿਹਾ community ਆਪਸ ਵਿੱਚ ਬਣਾ ਸਕਦੇ ਆ ਆਪਸ ਵਿੱਚ ਤੁਸੀਂ support ਕਰ ਸਕਦੇ ਆ ਤੁਸੀਂ ਜਾਣਕਾਰੀ ਆਪਸ ਵਿੱਚ share ਕਰ ਸਕਦੇ ਆ Next ਹੈਗਾ coaching for health ਹੈਗਾ volunteer program ਉਹ volunteers one-on-one ਤੁਹਾਡੇ ਨਾਲ ਗੱਲ ਕਰ ਸਕਦੇ ਆ for about 12 weeks ਤੁਹਾਡੇ ਨਾਲ ਗੱਲ ਕਰ ਸਕਦੇ ਆ ਜੇ ਤੁਹਾਡੇ ਕੋਲੇ ਸਵਾਲ ਜਾਂ questions ਹੈਗੇ ਦਰਦ ਲਈ and ਤੁਹਾਨੂੰ ਥੋੜਾ ਜਿਹਾ extra support ਚਾਹੀਦਾ ਤੁਸੀਂ ਜਾਣਕਾਰੀ ਲੈ ਕੇ ਤੁਸੀਂ ਥੋੜਾ improve ਕਰ ਸਕਦੇ ਹੋ life volunteer coaching for health ਦੇ ਨਾਲ ਤੇ lastly ਆ program live plan B ਤੁਸੀਂ ਆਪਣੇ ਆਪ ਤੁਸੀਂ online ਜਾ ਕੇ ਤੁਸੀਂ ਆ program use ਕਰ ਸਕਦੇ ਆ ਜੇ ਤੁਸੀਂ ਚਾਹੁੰਦੇ ਆ ਦਰਦ ਲਈ ਥੋੜਾ ਜਿਹਾ ਹੋਰ ਜਾਣਕਾਰੀ ਲੈਣ ਲਈ ਜੇ ਤੁਹਾਡੇ ਕੋਲੇ questions ਹੈਗੇ ਆ like science ਲਈ ਦਰਦ ਕਾਹਤੋਂ ਹੁੰਦਾ ਕਿਵੇਂ ਹੁੰਦਾ ਤੁਸੀਂ ਆਪਣੇ ਆਪ ਤੁਸੀਂ ਸਿੱਖ ਸਕਦੇ ਆ online ਤੁਸੀਂ ਆਪਦੇ ਲੱਛਣਾਂ ਨੂੰ ਨੋਟ ਵੀ ਕਰ ਸਕਦੇ ਆ ਤੁਸੀਂ ਲਰਨ ਕਰ ਸਕਦੇ ਆ ਕਿਵੇਂ ਟਰੈਕ ਕਰਨੇ ਆ ਕਿਵੇਂ ਡਾਕਟਰਾਂ ਨਾਲ ਗੱਲ ਕਰਨੇ ਆ ਕਰਨਾ ਜੇ so ਆ live plan B ਤੁਸੀਂ online ਜਾ ਕੇ ਤੁਸੀਂ ਆਪਦੇ ਪੇਜ ਦੇ ਨਾਲ ਤੁਸੀਂ ਸਿੱਖ ਸਕਦੇ ਆ and so ਹੁਣ ਤੱਕ PNBC ਦੇ programs ਤੇ ਜਾਣਕਾਰੀ like paper information pamphlets ਉਹ ਬਾਲੇ English or ਅੰਗਰੇਜ਼ੀ ਚ ਤੇ PNBC ਹੁਣ ਮੰਗਦੇ ਆ ਜੇ ਤੁਸੀਂ ਪੰਜਾਬੀ ਬੋਲਦੇ ਆ and ਤੁਹਾਨੂੰ ਦਰਦ ਹੁੰਦਾ ਔਰ ਤੁਸੀਂ take care ਕਰਦੇ ਆ ਆਪਦੇ family member ਨੂੰ ਜਿਨ੍ਹਾਂ ਨੂੰ ਦਰਦ ਹੁੰਦਾ PNBC ਹੁਣ ਮੰਗਦੇ ਆ ਤੁਹਾਡੇ ਨਾਲ ਗੱਲ ਕਰਨ ਲਈ ਪੰਜਾਬੀ ਚ and ਇੱਕ focus group ਬਣਾਉਣ ਲਈ ਆ focus group ਹੈਗਾ April 1st 11:30 to 12:30 ਤੇ ਇਹਦਾ purpose ਹੈ ਤੁਹਾਡੇ ਨਾਲ ਗੱਲ ਕਰਕੇ
ਫਿਰ PNBC ਨੂੰ ਥੋੜਾ ਜਿਹਾ ਤੁਸੀਂ ਸਿੱਖਿਆ ਦੇ ਸਕਦੇ ਆ ਪੰਜਾਬੀ ਲੋਕਾਂ ਨੂੰ ਦਰਦ ਕਿਵੇਂ ਹੁੰਦਾ ਪੰਜਾਬੀਆਂ ਲੋਕਾਂ ਨੂੰ ਕੀ ਚਾਹੀਦਾ ਹੈ ਕੀ ਸਪੋਰਟਾਂ ਚਾਹੀਦੇ ਆ ਕੀ ਸਵਾਲ ਹੈਗੇ ਆ ਪੰਜਾਬੀ ਲੋਕਾਂ ਨੂੰ ਫਿਰ PNBC ਜਾ ਕੇ ਤੁਹਾਡੇ ਨਾਲ ਗੱਲ ਕਰਕੇ ਆਪਦੇ ਪ੍ਰੋਗਰਾਮ ਵਿੱਚ ਆਪਦੇ ਇਨਫੋਰਮੇਸ਼ਨ ਪੈਂਫਲੇਟਸ ਲਈ ਬਣਾ ਸਕਦੇ ਆ ਪੰਜਾਬੀਆਂ ਲਈ ਸੋ ਹੁਣ ਉਹ PNBC ਹੁਣ ਬੇਨਤੀ ਕਰਦੇ ਆ ਜੇ ਤੁਸੀਂ ਫੋਕਸ ਗਰੁੱਪ ਰਜਿਸਟਰ ਕਰ ਸਕਦੇ ਆ ਤੁਹਾਨੂੰ ਇੱਕ $25 ਗਿਫਟ ਕਾਰਡ ਵੀ ਮਿਲੂਗਾ ਸੋ ਆ ਲਿੰਕ ਹੈ ਤੇ ਆ QR ਕੋਡ ਆ ਤੁਸੀਂ ਫੋਨ ਦੇ ਨਾਲ ਤੁਸੀਂ ਰਜਿਸਟਰ ਕਰ ਸਕਦੇ ਆ and ਆ ਹੈਗਾ April 1st from 11:30 to 12:30 thank you